तुसी वेख रहे हो जस पंजाबी, मैं हाँ थोड़े नाल हरकीरत सिंह आलूवालिया। नॉर्थ अमेरिका दे विच वसदे सारे दर्शकों नूं प्यार अते अदब सहित सत श्री अकाल लैके हाजिर हाँ जी। अज दा मुद्दा और इस मंच दे उत्ते असीं उन्हां सारे मसलियां दी गल करदे हां जो कि विश्व दे विच इस टाइम कई सारे इशूज़ जो कि साडे कन्नां तक उन्हां दी आवाज़ आ रही है, और जब साडे कन्नां तक उन्हां दी आवाज़ आउंदी है तां फिर इस मंच दे उत्ते वी उस मसले नूं रखिया जांदा। एक अहम विशा जो कि लंबे समय तो साड़ी कम्यूनिटी दे विच साड़ी कौम दे लई अहम रहा, उस विषय नूं असी अज इस मंच दे उत्ते रखांगे। लखां करोड़ां सिख श्रद्धालुआं ने अपनी अरदास, सिख जथेबंदियां ने अपनी अरदास, हर एक सिख ने अपनी अरदास रोजाना कीती। जिन्हें भी गुरुद्वारा साहिब साढ़े तो विछड़ गए ने उन्होंने खुले दर्शन दीदार कराना। तुहानू बिल्कुल समझ आ रहा होना कि मैं इस गल नू कित्थे लैके जा रहा और यह गल कित्थे जाउंदी आ। बिल्कुल तुसी ठीक समझ रहे हो। करतारपुर साहिब खबर अज सामने आई है कि पाकिस्तान ने, यानी कि पाकिस्तान सरकार ने करतारपुर कोरीडोर सिख श्रद्धालुओं के लिए खोल दिता। मैं ए क्यों यूज़ कर रहा वर्ड सिख श्रद्धालुओं लिए विस्तार दे विच दसांगे। तो हाले इंडिया यानी कि भारत सरकार वालों कोई रस्मी ऐलान नहीं होया करतारपुर कोरीडोर खोलने के लिए। दर्शकों की जानकारी लिए मैं दस देव 16 मार्च में करतारपुर कोरीडोर बंद कर दिता गया। 16 मार्च तो लैके 30 जून तक बिकॉज ऑफ दिस कोविड-19 पेंडेमिक लैके करतारपुर कोरीडोर बंद रखा गया सीगा। पर अज रस्मी ऐलान पाकिस्तान सरकार तरफों किया गया। उन्होंने पहला कह दिता सीगा कि 29 जून में जब बकायदा करतारपुर साहिब विखे महाराजा रणजीत सिंह होरां दी बरसी बनाई जाती है और उत्थे रस्मी ऐलान किया जाता कि असी बकायदा करतारपुर कोरीडोर खोलांगे। पर सवाल वड्डे जिथे आ बनते ने कि जब पहले फेस दे उत्ते करतारपुर कोरीडोर खोलिया सीगा, यानी कि मैं हुण इहनूं सैकेंड फेस जरूर कहांगा, जब पहले फेस दे विच खोलिया सीगा किन्नी जद्दोजहद करनी पई सीगी। सिख कौम के वख-वख पैरोकारां ने जद्दोजहद कीती, तां तुसीं तस्वीरां बकायदा वेख सकते हो कि बॉर्डर दे इस पासे प्रधानमंत्री मोदी करतारपुर कोरीडोर दा आगाज करदे ने, ते बॉर्डर दे उस पासे इमरान खान कर्टन रेस करदे ने फॉर करतारपुर कोरीडोर। लखां दी गिणती दे विच श्रद्धालु हुम हुम आ के ऑल ओवर इंडिया तो ऑल ओवर वर्ल्ड तो बकायदा गुरु नानक पातशाह दी उस धरती दे उत्ते नतमस्तक होने लई पहुँचते हैं। और बकायदा इमरान खान जब इस भीड़ नूं संबोधित करते हैं, लखां श्रद्धालुओं नूं संबोधित करते हैं, तो बकायदा वह कहल कहते हैं कि जिवें साडा मक्का मदीना असी दूर तो वेख लईए तो असी नतमस्तक हो जाने हैं। तो उन्होंने कहा कि सानू एहसास है कि सिखां दा यह मक्का मदीना है, सिखां दा यह वो केंद्र स्थान है जिथे हर सिख आके नतमस्तक होना चाहता है। गुरु नानक देव जी जी चरण छू प्राप्त इस धरती नूं हर कोई वेखना चाहुंदा। पर अपनी जिम्मेवारी समझते हुए बकायदा करतारपुर कोरीडोर पाकिस्तान सरकार ने खोल दिता, जिथे इंडिया दे विच अगर असी गल कर लईए तां खबरां यह सामने आईयां कि इंडिया दे विच भी जिन्ने मंदिर हैं, गुरद्वारा साहिबान हैं, होर जिहड़ियां वख-वख भावें वह मस्जिद होण, मॉस्क होण या फिर चर्च होण, बकायदा खोल दिते गए हैं। तो फिर करतारपुर कोरीडोर खोलण दे विच की परेशानी है? जस पंजाबी अपनी जिम्मेवारी समझदा होया इस मुद्दे नूं हमेशा लियाउंदा रहा और अपनी जिम्मेवारी समझदा होया इस मुद्दे नूं अज भी रखेगा।
बकायदा इंडिया दी अखबारां दे विच भी इस बारे लिखा गया। मैं वो पेपर कटिंग्स जिहड़ी हैगी है चाहवांगा कि जरूर असी दिखाईए और मैं अपने दर्शकों नूं वो जानकारी भी दे देवां कि इंडियन एक्सप्रैस ते तमाम होर जिहड़ियां भारत दे विच फ्रंट फुट दे उत्ते जिहड़ियां अखबारां हन उन्होंने बकायदा लिखिया कि पाकिस्तान ऑन मंडे रीओपन द करतारपुर कोरीडोर मोर देन 3 months after it was temporarily closed due to COVID-19 pandemic, but no Indian pilgrim visited the Gurdwara Darbar Sahib. ਇਹ ਆਫੀਸ਼ੀਅਲ ਵੱਲੋਂ ਕੀਤਾ ਗਿਆ, ਲੇਕਿਨ ਇੰਡੀਆ ਟੈਂਪਰੇਰੀਲੀ ਸਸਪੈਂਡਡ ਦੀ ਪਿਲੀਗ੍ਰਮੇਜ ਐਂਡ ਰਜਿਸਟ੍ਰੇਸ਼ਨ ਫੋਰ ਦੀ ਕਰਤਾਰਪੁਰ ਸਾਹਿਬ ਗੁਰਦੁਆਰਾ ਇਨ ਪਾਕਿਸਤਾਨ ਔਨ ਮਾਰਚ 16 ਇਨ ਵਿਊ ਆਫ ਦ ਕਰੋਨਾ ਵਾਇਰਸ ਆਊਟਬ੍ਰੇਕ। ਇਹ ਗੱਲ ਅਸੀਂ ਜਾਣਦੇ ਪਰ ਪਾਕਿਸਤਾਨ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਬਕਾਇਦਾ ਜਿਹੜੇ ਹੁਣ ਕੋਰੀਡੋਰ ਹੈ ਉਹ ਖੋਲ੍ਹ ਦਿੱਤਾ। ਭਾਰਤ ਸਰਕਾਰ ਵੱਲੋਂ ਹਜੇ ਕੋਈ ਰਸਮੀ ਐਲਾਨ ਨਹੀਂ ਕੀਤਾ ਗਿਆ, ਭਾਰਤ ਸਰਕਾਰ ਵੱਲੋਂ ਐਲਾਨ ਕਦ ਕੀਤਾ ਜਾਏਗਾ ਜਾਂ ਫਿਰ ਭਾਰਤ ਸਰਕਾਰ ਮੁੜ ਤੋਂ ਵਚਨਬੰਦ ਹੋਏਗੀ ਜਾਂ ਫਿਰ ਮੁੜ ਤੋਂ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਜਿਸ ਤਰੀਕੇ ਨਾਲ ਰੀਓ ਓਪਨਿੰਗ ਕੀਤੀ ਸੀਗੀ ਕਰਤਾਰਪੁਰ ਕੋਰੀਡੋਰ ਦੇ ਜਦ ਇਨੋਗਰੇਸ਼ਨ ਸੈਰਾਮਨੀ ਸੀਗੀ ਔਰ ਇਹਦਾ ਸਾਰਾ ਕ੍ਰੈਡਿਟ ਵੀ ਜਿੱਥੇ ਅਸੀਂ ਅੱਜ ਪੰਜਾਬ ਵਿੱਚ ਵਸਦੇ ਜਾਂ ਫਿਰ ਵਿਦੇਸ਼ਾਂ ਦੇ ਵਿੱਚ ਵਸਦੇ ਨਵਜੋਤ ਸਿੰਘ ਸਿੱਧੂ ਅਤੇ ਤਮਾਮ ਉਹ ਸ਼ਖਸੀਅਤਾਂ ਜੋ ਕਿ ਅਮੈਰੀਕਾ ਦੀ ਧਰਤੀ ਦੇ ਉੱਤੇ ਵਸੀਆਂ ਹਨ ਜਿਨ੍ਹਾਂ ਨੇ ਲੰਬੇ ਸਮੇਂ ਤੋਂ ਜੱਦੋ ਜਹਿਦ ਵੀ ਕੀਤੀ ਉਹਨਾਂ ਨਾਲ ਵੀ ਮੈਂ ਤੁਹਾਨੂੰ ਤਾਰੁਫ ਕਰਾਊਂਗਾ। ਤਮਾਮ ਪੈਨਲਿਸਟ ਮੇਰੇ ਨਾਲ ਮੌਜੂਦ ਹੋਣਗੇ। ਕਰਤਾਰਪੁਰ ਕੋਰੀਡੋਰ ਪਾਕਿਸਤਾਨ ਵੇਲੇ ਪਾਕਿਸਤਾਨ ਵਿਖੇ ਖੋਲ੍ਹਿਆ ਗਿਆ ਕਿ ਹੁਣ ਭਾਰਤ ਸਰਕਾਰ ਵੀ ਫੈਸਲਾ ਲਵੇਗੀ ਜਾਂ ਫਿਰ ਭਾਰਤ ਸਰਕਾਰ ਫੈਸਲਾ ਲੈਣ ਦੇ ਵਿੱਚ ਨਾਕਾਮਯਾਬ ਹੋਵੇਗੀ। ਤਮਾਮ ਸਵਾਲ ਬਣਦੇ ਹਨ, ਇਹਨਾਂ ਸਾਰੇ ਸਵਾਲਾਂ ਦੇ ਉੱਤੇ ਅਸੀਂ ਜਵਾਬ ਵੀ ਲਵਾਂਗੇ ਔਰ ਕਰਤਾਰਪੁਰ ਕੋਰੀਡੋਰ ਨੂੰ ਲੈ ਕੇ ਕਰਤਾਰਪੁਰ ਲਾਂਘੇ ਨੂੰ ਲੈ ਕੇ ਇਸ ਮੰਚ ਦੇ ਉੱਤੇ ਰੱਖਾਂਗੇ ਅੱਜ ਦਾ ਮੁੱਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਅੱਜ ਗੱਲ ਹੋ ਰਹੀ ਹੈ ਕਰਤਾਰਪੁਰ ਕੋਰੀਡੋਰ ਨੂੰ ਲੈ ਕੇ। ਅਗਰ ਮੈਂ ਕਹਾਂ ਕਿ ਕਰਤਾਰਪੁਰ ਕੋਰੀਡੋਰ ਖੁੱਲ੍ਹੇਗਾ ਜਾਂ ਫਿਰ ਮੈਂ ਕਹਾਂ ਕਿ ਮੁੜ ਤੋਂ ਕਰਤਾਰਪੁਰ ਕੋਰੀਡੋਰ ਖੁੱਲ੍ਹੇਗਾ, ਦੋਨਾਂ ਸਟੇਟਮੈਂਟਾਂ ਦੇ ਵਿੱਚ ਫਰਕ ਹੈ। ਪਰ ਅਗਰ ਮੁੜ ਤੋਂ ਖੁੱਲ੍ਹਦਾ ਹੈ ਤਾਂ ਫਿਰ ਕੀ ਕੁਝ ਸਟੈਪਸ ਲੈਣ ਦੀ ਲੋੜ ਹੈਗੀ ਹੈ ਸਰਕਾਰ ਵੱਲੋਂ? ਔਰ ਕਈ ਸਾਰੇ ਇੰਟਰਨੈਸ਼ਨਲ ਪੱਧਰ 'ਤੇ ਵਸਦੇ ਔਰਗਨਾਈਜੇਸ਼ਨਸ ਦੀ ਅੱਖ ਸੀਗੀ COVID-19 ਤੋਂ ਪਹਿਲਾਂ, ਜੋ ਕਿ ਉਹ ਅੱਖ ਕੋਰੀਡੋਰ ਨੂੰ ਨਹੀਂ ਲੈ ਕੇ ਸੀਗੀ, ਉਸ ਕਰਤਾਰਪੁਰ ਕੋਰੀਡੋਰ ਦੇ ਵਿੱਚ ਵਸਦੀ ਤਮਾਮ ਸੰਗਤ, ਇੰਟਰਨੈਸ਼ਨਲ ਪੱਧਰ ਦੇ ਵਿੱਚ ਵਸਦੀ ਸੰਗਤ, ਭਾਰਤ ਪੰਜਾਬ ਦੇ ਵਿੱਚ ਵਸਦੀ ਸੰਗਤ, ਸਾਰਿਆਂ ਦੀ ਇਹੀ ਨਜ਼ਰ ਸੀਗੀ ਕਿ ਕਰਤਾਰਪੁਰ ਕੋਰੀਡੋਰ ਖੁੱਲ੍ਹੇ ਔਰ ਅਸੀਂ ਜਾ ਕੇ ਦਰਸ਼ਨ ਦੀਦਾਰ ਗੁਰੂ ਸਾਹਿਬ ਦੇ ਕਰੀਏ। ਕਈਆਂ ਨੇ ਕੀਤੇ, ਲੱਕੀ ਰਹੇ, ਪਰ ਹੁਣ ਅੱਗੇ ਕੀ ਬਣੂਗਾ? ਸਿੱਧਾ ਲੈ ਕੇ ਚੱਲਦਾ ਤੁਹਾਨੂੰ ਆਪਣੇ ਪੈਨਲਿਸਟ ਦੇ ਕੋਲ, ਤਾਰੁਫ ਕਰਾਉਣਾ। ਮੇਰੇ ਨਾਲ ਮੌਜੂਦ ਨੇ ਰਸ਼ਪਾਲ ਸਿੰਘ ਢੀਂਡਸਾ, ਯੂਨਾਈਟਡ ਸਿੱਖ ਮਿਸ਼ਨ ਤੋਂ। ਕਾਫੀ ਲੰਬੇ ਸਮੇਂ ਤੋਂ ਇਹਨਾਂ ਨੇ ਜਦੋ ਜਹਿਦ ਕੀਤੀ 2005 ਤੋਂ ਲਗਾਤਾਰ ਹੁਣ ਤੱਕ, ਕਿਉਂਕਿ ਜ਼ਰੂਰਤ ਹੋ ਜਾਂਦੀ ਹੈ ਕਿ ਜਦ ਕਰਤਾਰਪੁਰ ਕੋਰੀਡੋਰ ਦਾ ਮਸਲਾ ਆਉਂਦਾ ਤਾਂ ਰਸ਼ਪਾਲ ਸਿੰਘ ਢੀਂਡਸਾ ਹੋਰਾਂ ਨੂੰ ਅਸੀਂ ਨਹੀਂ ਭੁੱਲ ਸਕਦੇ। ਅਤੇ ਉੱਥੇ ਹੀ ਸਿੱਖ ਅਵੇਅਰਸ ਤੋਂ ਬੁਲਾਰੇ ਸਾਡੇ ਨਾਲ ਸਪੋਕਸਮੈਨ ਮੌਜੂਦ ਨੇ, ਕਵਲਜੀਤ ਸਿੰਘ ਸੋਨੀ। ਔਰ ਜਦ ਗੱਲ ਸਿੱਖ ਅਫੇਅਰਸ ਦੀ ਆਉਂਦੀ ਹੈ BJP ਓਵਰਸੀਜ਼ ਫਰੰਟ ਦੀ, ਤਾਂ ਕਵਲਜੀਤ ਸੋਨੀ ਹਮੇਸ਼ਾ ਉਹਨਾਂ ਮੁੱਦਿਆਂ ਦੇ ਉੱਤੇ ਸਰਕਾਰ ਦੀ ਤਰਫੋਂ ਔਰ ਸਰਕਾਰ ਦੇ ਜਿਹੜੇ ਫੈਸਲੇ ਹੋ ਸਕਦੇ ਹਨ ਹਮੇਸ਼ਾ ਬੋਲਦੇ ਹੋਏ ਨਜ਼ਰ ਆਉਂਦੇ ਹਨ। ਮੈਂ ਦੋਵਾਂ ਦਾ ਸਵਾਗਤ ਕਰਦਾ ਇਸ ਮੰਚ ਦੇ ਉੱਤੇ। ਰਸ਼ਪਾਲ ਸਿੰਘ ਢੀਂਡਸਾ ਜੀ, ਫਤਿਹ ਦੀ ਸਾਂਝ ਪਾਨਾ। ਕਵਲਜੀਤ ਸਿੰਘ ਸੋਨੀ ਜੀ, ਫਤਿਹ ਦੀ ਸਾਂਝ ਪਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਸ਼ਪਾਲ ਜੀ, ਤੁਹਾਡੇ ਨਾਲ ਸ਼ੁਰੂਆਤ ਕਰਨਾ ਚਾਹਾਂਗਾ 2005 ਤੋਂ ਲੈ ਕੇ ਹੁਣ ਤੱਕ, ਕਿਉਂਕਿ ਹੁਣ ਤੱਕ ਇਸ ਕਰਕੇ ਕਹੂੰਗਾ ਕਿਉਂਕਿ ਮੁੜ ਤੋਂ ਯੂਨਾਈਟਡ ਸਿੱਖ ਮਿਸ਼ਨ ਦੀ ਟੀਮ ਦੀ ਤੁਹਾਡੀ ਜ਼ਰੂਰਤ ਪੈਣੀ ਹੈ ਫੋਰ ਕਰਤਾਰਪੁਰ ਕੋਰੀਡੋਰ ਅਗੇਨ, ਅਤੇ ਮੈਨੂੰ ਦੱਸੋ ਕਿ ਤੁਹਾਨੂੰ ਕੀ ਲੱਗਦਾ ਔਰ ਕੀ ਸਰਕਾਰ ਨੂੰ ਫੈਸਲਾ ਲੈਣਾ ਚਾਹੀਦਾ? ਪਾਕਿਸਤਾਨ ਸਰਕਾਰ ਨੇ ਕਹਿਤਾ ਕਿ ਵੀ ਆਰ ਰੈਡੀ, ਵੀ ਆਰ ਓਪਨ, ਅਤੇ ਹੁਣ ਭਾਰਤ ਸਰਕਾਰ ਨੂੰ ਇਹਦੇ ਵਿੱਚ ਕੀ ਲੱਗਦਾ ਕਿ ਸਟੈਪ ਲੈਣ ਦੀ ਲੋੜ ਹੈਗੀ ਆ? ਸਭ ਤੋਂ ਪਹਿਲਾਂ ਸਮੂਹ ਜਸ ਪੰਜਾਬੀ ਦੇ ਦਰਸ਼ਕਾਂ ਨੂੰ, ਯੂਨਾਈਟਡ ਸਿੱਖ ਮਿਸ਼ਨ ਦੇ ਸਾਰੇ ਹੀ ਪਤਵੰਤ ਸੱਜਣਾਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕਰਤਾਰਪੁਰ ਸਾਹਿਬ ਪੀਸ ਕੋਰੀਡੋਰ ਜਿਹੜਾ ਇਹ ਅਸੀਂ 2005 ਦੇ ਵਿੱਚ ਸ਼ੁਰੂ ਕੀਤੇ ਸੀ, ਕਿਉਂਕਿ ਜੇ ਤੁਸੀਂ ਕਰਤਾਰਪੁਰ ਸਾਹਿਬ ਦੀ ਲੋਕੇਸ਼ਨ ਦੇਖੋ, ਡੇਰਾ ਬਾਬਾ ਨਾਨਕ ਤੋਂ ਤਕਰੀਬਨ 3.5-3.5 ਕਿਲੋਮੀਟਰ ਜਿਹੜੀ ਆ ਉਹ ਹੈਗੀ ਆ। ਜਦੋਂ ਆਮ ਲੋਕ ਲਾਹੌਰ ਵੱਲੋਂ ਅਟਾਰੀ ਬਾਬਾ ਬਾਰਡਰ ਤੋਂ ਜਾ ਕੇ ਲਾਹੌਰ ਤੋਂ ਮਰੀਦਕੇ ਤੋਂ ਹੋ ਕੇ ਆਉਂਦੇ ਸੀ, ਤਕਰੀਬਨ 4 ਘੰਟੇ ਦਾ ਸਮਾਂ ਜਿਹੜਾ ਉਹ ਲੰਘ ਜਾਂਦਾ ਸੀ ਉੱਥੇ,
ਤੇ ਇਹ ਜਿਹੜੀ ਕਸੂਰ ਦਾ ਮੇਰਾ ਖਿਆਲ ਹੈ ਜੇ ਇਹਨੂੰ ਮੈਂ ਭੁੱਲਦਾ ਨਾ ਹੋਵਾਂ ਤੇ ਕਸੂਰ ਬਾਰਡਰ ਵੀ ਇਹਨੂੰ ਕਿਹਾ ਜਾਂਦਾ ਸੀ ਇਹ ਪਹਿਲਾਂ ਵੀ ਇਹ ਜਿਹੜਾ ਬਾਘਾ ਬਾਰਡਰ ਚੱਲਦਾ ਰਿਹਾ ਪਰ ਬਦਕਿਸਮਤੀ ਵੰਡ ਤੋਂ ਬਾਅਦ ਕਿਸੇ ਕਾਰਨ ਕਰਕੇ ਇਹ ਬਾਰਡਰ ਬੰਦ ਹੋ ਗਏ ਕਿਉਂਕਿ ਕੋਈ ਵੀ ਜਦੋਂ ਨਵੀਂ ਚੀਜ਼ ਆਉਂਦੀ ਆ ਕੰਧਾਂ ਦਾ ਹੋਣਾ ਲਾਜ਼ਮੀ ਆ ਸਮਾਂ ਬਦਲਦਾ ਗਿਆ ਲੋਕਾਂ ਦੀ ਜਿਹੜੀ ਆ ਮੰਗ ਵੱਧਦੀ ਗਈ ਇਸ ਕਰਤਾਰਪੁਰ ਪੀਸ ਕੋਰੀਡੋਰ ਦਾ ਜਿਹੜਾ ਆ ਜ਼ੋਰ ਜਿਹੜਾ ਆ ਉਹ ਹਰ ਸਿੱਖ ਦੇ ਮਨ ਦੇ ਵਿੱਚ ਕਿਉਂਕਿ 47 ਤੋਂ ਬਾਅਦ ਹੀ ਹਰ ਸਿੱਖ ਦੀ ਜਵਾਨ 'ਤੇ ਸੀ ਜਿਹਨਾਂ ਗੁਰਧਾਮਾਂ ਨੂੰ ਪੰਥ ਵੱਲੋਂ ਵਿਛੋੜਿਆ ਗਿਆ ਹੈ ਉਹਨਾਂ ਦੀ ਸੇਵਾ ਸੰਭਾਲ ਜਿਹੜੀ ਆ ਗੁਰੂ ਪੰਥ ਖਾਲਸੇ ਨੂੰ ਦਿੱਤੀ ਜਾਵੇ ਜੀ ਇਹ ਚੱਲਦੇ ਚੱਲਦੇ ਜਦੋਂ ਅਸੀਂ 2005 ਤੋਂ ਖਦੁੱਖ ਤਦ ਕਰਦੇ ਰਹੇ ਤਕਰੀਬਨ ਸਾਰੇ ਦੁਨੀਆ ਦੇ ਗੁਰਦੁਆਰਾ ਸਾਹਿਬਾਨ ਨੂੰ ਵੀ ਅਸੀਂ ਸਾਈਨ ਜਿਹੜੀ ਕੈਂਪੇਨ ਕੀਤੀ ਪਰ ਜਦੋਂ ਅਸਲੀ ਬੂਰ ਜਿਹੜਾ 2008 ਤੋਂ ਬਾਅਦ ਜਦੋਂ ਜੌਨ ਮਕਡੋਨਲ ਜੂਐਨਓ ਦੇ ਫਾਰਮਰ ਅੰਬੈਸਡਰ ਜਿਹੜੇ ਸੀਗੇ ਉਹ ਉਹਨਾਂ ਨਾਲ ਅਸੀਂ ਇੱਕ ਕੋਂਟਰੈਕਟ ਕੀਤਾ ਜੀ ਉਹ ਸਾਡੇ ਇੱਥੇ ਰਿਵਰ ਸਾਈਡ ਵਿਖੇ ਗੁਰਦੁਆਰਾ ਸਾਹਿਬ ਵਿਖੇ ਆਏ ਅਸੀਂ ਉਹਨਾਂ ਨਾਲ ਇੱਥੇ ਮੀਟਿੰਗ ਕੀਤੀ ਉਹਨਾਂ ਦੇ ਨਾਲ ਗੁਰਚੰਦ ਸਿੰਘ ਜੀ ਅੰਬ ਸਿੰਘ ਜੀ ਮੱਲੀ ਜੀ ਇਹ ਇੱਥੇ ਪਹੁੰਚੇ ਹੋਏ ਸਨ ਉਹਨਾਂ ਨੂੰ ਜਦੋਂ ਅਸੀਂ ਦੱਸਿਆ ਵੀ ਅਸੀਂ ਇਹ ਰਸਤਾ ਜਿਹੜਾ ਕਰਤਾਰਪੁਰ ਸਾਹਿਬ ਮਾਰਗ ਕਿਉਂ ਸਾਡੀ ਸੋਚ ਮੁਤਾਬਕ ਇੱਕ ਸਿੱਖਾਂ ਦਾ ਰਸਤਾ ਆ ਇਸ ਕਰਕੇ ਅਸੀਂ ਕਰਤਾਰਪੁਰ ਸਾਹਿਬ ਮਾਰਗ ਰੱਖ ਰਹੇ ਸੀ ਜਦੋਂ ਉਹਨਾਂ ਨੇ ਸਾਡੇ ਨਾਲ ਮੀਟਿੰਗ ਕਰਕੇ ਇਸ ਪੂਰੇ ਚੈਪਟਰ ਨੂੰ ਪੜ੍ਹਿਆ ਉਹਨਾਂ ਨੇ ਇੱਕ ਗੱਲ ਕਹੀ ਵੀ ਇਹ ਇਕੱਲਾ ਸਿੱਖਾਂ ਦਾ ਨਹੀਂ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਾਊਥ ਏਸ਼ੀਅਨ ਪੀਸ ਕੋਰੀਡੋਰ ਬਣੇਗਾ ਜੀ ਜਿਹਨੂੰ ਬਣਦੇ ਨੂੰ ਤਕਰੀਬਨ ਉਸ ਤੋਂ 7-8 ਸਾਲ ਲੱਗ ਗਏ ਜੀ ਪਰ ਇਹ ਸਾਊਥ ਪੀਸ ਕੋਰੀਡੋਰ ਜਿਹੜਾ ਆ ਇਹ ਸਾਰੇ ਹੀ ਸਾਊਥ ਏਸ਼ੀਆ ਵਿੱਚ ਸ਼ਾਂਤੀ ਲਿਆਵੇਗਾ ਕਿਉਂਕਿ ਜੇ ਪਾਕਿਸਤਾਨ ਤਾਂ ਹਿੰਦੁਸਤਾਨ ਦੋਨਾਂ ਦੇ ਆਸ ਵਿੱਚ ਸ਼ਾਂਤੀ ਹੋ ਜਾਂਦੀ ਹੈ ਮੇਰਾ ਖਿਆਲ ਸਾਊਥ ਏਸ਼ੀਅਨ ਪੀਸ ਜਿਹੜਾ ਪੀਸ ਲਿਆਉਣੀ ਕੋਈ ਐਡੀ ਵੱਡੀ ਗੱਲ ਨਹੀਂ ਹੋਵੇਗੀ ਕਿਉਂ ਇਹੋ ਹੀ ਦੋ ਧਿਰ ਆ ਜਿਹਨਾਂ ਨੂੰ ਇੱਕ ਦੂਜੇ ਨਾਲ ਕਿਸੇ ਕਾਰਨਾਂ ਕਰਕੇ ਆਪਸ ਵਿੱਚ ਮਿਲ ਬੈਠ ਕੇ ਮਿਲਣ ਦਾ ਸੁਭਾਗ ਪ੍ਰਾਪਤ ਨਹੀਂ ਹੋਇਆ ਕਿਉਂਕਿ ਇੱਕ ਦੂਜੇ ਦੇ ਗੁਆਂਢੀ ਹੋਣ ਕਰਕੇ ਕਿਸੇ ਤਰੀਕੇ ਦੇ ਨਾਲ ਲਾ ਲਓ ਦਬਾਅ ਜਿਹੜਾ ਆ ਉਹ ਸਾਡਾ ਇੱਕ ਦੂਜੇ ਨਾਲ ਗਲਤ ਹੀ ਜਾਂਦਾ ਰਿਹਾ ਕੋਈ ਚੰਗਾ ਸੰਦੇਸ਼ ਜਿਹੜਾ ਵਰਲਡ ਨੂੰ ਅਸੀਂ ਰਲ ਕੇ ਨਹੀਂ ਦੇ ਸਕੇ ਹੁਣ ਜਿਹੜਾ ਕੋਵਿਡ-19 ਤੋਂ ਬਾਅਦ ਇਹ ਕੁਛ ਕਾਰਨਾਂ ਕਰਕੇ ਇਹਨੂੰ ਅਸੀਂ ਬੰਦ ਨਹੀਂ ਕਹਿ ਸਕਦੇ ਕਿਉਂਕਿ ਜਿਹੜੀ ਚੀਜ਼ ਬੰਦ ਹੋ ਜਾਂਦੀ ਦੁਬਾਰਾ ਖੁੱਲ੍ਹਦੀ ਨਹੀਂ ਇਹ ਉਸ ਮਹਾਮਾਰੀ ਤੋਂ ਬਚਣ ਲਈ ਦੋਨਾਂ ਦੇਸ਼ਾਂ ਨੂੰ ਹੋ ਸਕਦਾ ਇਹ ਫੈਸਲਾ ਲਿਆ ਹੋਵੇ ਭਾਈ ਉਹਨਾਂ ਚਿਰ ਇਹਨੂੰ ਪੈਂਡਿੰਗ ਕਰ ਦਿਓ ਜਿਸਨਾ ਚਿਰ ਇਹ ਜਿਹੜੀ ਬਿਮਾਰੀ ਚੱਲ ਰਹੀ ਆ ਜੀ ਹੁਣ 29 ਤਰੀਕ ਤੋਂ ਬਾਅਦ ਪਾਕਿਸਤਾਨ ਗੌਰਮੈਂਟ ਨੇ ਐਲਾਨ ਕਰ ਦਿੱਤਾ ਵੀ ਇਹ ਦੁਬਾਰਾ ਜਿਹੜਾ ਇਹ ਚਾਲੂ ਕਰ ਰਹੇ ਹਾਂ ਹਿੰਦੁਸਤਾਨ ਦੀ ਗੌਰਮੈਂਟ ਵੱਲੋਂ ਅਜੇ ਕੋਈ ਵਧੀਆ ਆਂਸਰ ਜਿਹੜਾ ਅਜੇ ਨਹੀਂ ਆਇਆ ਆਸ ਰੱਖਦਾ ਹੈ ਹੋ ਸਕਦਾ ਉਹ ਇਹ ਸੋਚਦੇ ਹੋਣ ਵੀ ਜਿਹੜੇ ਲੋਕ ਜਾਣ ਉਹ ਕਿਸ ਤਰ੍ਹਾਂ ਜਾਣ ਕਿਉਂਕਿ ਕੋਵਿਡ-19 ਦਾ ਜਿਹੜਾ ਇਹ ਕੋਰੋਨਾ ਵਾਇਰਸ ਦਾ ਜਿਹੜਾ ਪ੍ਰਭਾਵ ਆ ਉਹ ਹਿੰਦੁਸਤਾਨ ਦੇ ਵਿੱਚ ਵੀ ਬਹੁਤ ਆ ਤੇ ਪਾਕਿਸਤਾਨ ਦੇ ਵਿੱਚ ਵੀ ਬਹੁਤ ਆ ਓਕੇ ਜਿਹਨਾਂ ਲੋਕਾਂ ਨੇ ਦੂਸਰੇ ਦੇਸ਼ ਜਾਣਾ ਮੈਂ ਇੱਕ ਗੱਲ ਜ਼ਰੂਰ ਐਡ ਕਰ ਦਵਾਂ ਬਿਫੋਰ ਯੂ ਗੋ ਫਾਰਵਰਡ ਬਕਾਇਦਾ ਇਹ ਸੁਝਾਵ ਰੱਖਿਆ ਗਿਆ ਸੀਗਾ ਕਿ ਜਿਹੜੀ ਸੋਸ਼ਲ ਡਿਸਟੈਂਸਿੰਗ ਹੈਗੀ ਹੈ ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿੱਥੇ ਇੰਡੀਆ ਦੇ ਵਿੱਚ ਗੁਰਦੁਆਰਾ ਸਾਹਿਬ ਚਰਚ ਯੂਨੋ ਮਸਜਿਦਾਂ ਮੰਦਰ ਖੋਲ੍ਹੇ ਗਏ ਨੇ ਸੋ ਉਸੀ ਲਿਹਾਜ਼ ਨਾਲ ਪ੍ਰੀਕੋਸ਼ਨਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ 6 ਫੀਟ ਸੋਸ਼ਲ ਡਿਸਟੈਂਸਿੰਗ ਰੱਖਦੇ ਹੋਏ ਬਕਾਇਦਾ ਪਿਲਗ੍ਰਿਮਸ ਨੂੰ ਇਜਾਜ਼ਤ ਦਿੱਤੀ ਜਾਵੇ ਇਹ ਬੇਨਤੀ ਜਿਹੜੀ ਹੈਗਾ ਬਕਾਇਦਾ ਪਾਕਿਸਤਾਨ ਦੀ ਜਿਹੜੀ ਗੁਰਦੁਆਰਾ ਕਮੇਟੀ ਹੈਗੀ ਹੈ ਉਹ ਰਿਕੁਐਸਟ ਭਾਰਤ ਸਰਕਾਰ ਨੂੰ ਕੀਤੀ ਗਈ ਕਿਉਂਕਿ ਕਿਹਾ ਗਿਆ ਜਦ ਸਾਡੀ ਵੀ ਗੱਲ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਰਾਂ ਦੀ ਮੈਨੇਜਮੈਂਟ ਦੇ ਇੱਕ ਖਾਸ ਪ੍ਰਬੰਧਕ ਨਾਲ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਹਜੇ ਮੁਸਲਿਮ ਕਮਿਊਨਿਟੀ ਔਰ ਜਿਹੜੀ ਹੋਰ ਕਮਿਊਨਿਟੀਜ਼ ਹਨ ਪਾਕਿਸਤਾਨ ਦੇ ਵਿੱਚ ਬਕਾਇਦਾ ਉਹਨਾਂ ਨੂੰ ਅਸੀਂ ਹਜੇ ਸਟੋਪ ਕੀਤਾ ਹੋਇਆ ਅਸੀਂ ਸਿੱਖ ਕਮਿਊਨਿਟੀ ਨੂੰ ਇਜਾਜ਼ਤ ਦਿੱਤੀ ਹੈ ਕਿ ਉਹ ਆ ਕੇ ਨਤਮਸਤਕ ਹੋ ਸਕਦੇ ਹਨ ਪਰ ਇਹ ਸਾਂਝੀਵਾਲਤਾ ਦਾ ਸੁਨੇਹਾ ਇਸ ਧਰਤੀ ਤੋਂ ਨਿਕਲਿਆ ਸੀਗਾ ਪਰ ਕੋਵਿਡ-19 ਨੂੰ ਲੈ ਕੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਸਿੱਖ ਸ਼ਰਧਾਲੂ ਹਨ ਐਟਲੀਸਟ ਉਹ ਆ ਕੇ ਮੱਥਾ ਟੇਕ ਲੈਣ ਤਾਂ ਅਸੀਂ ਪਾਕਿਸਤਾਨ ਦੇ ਵਿੱਚ ਵੀ ਹਜੇ ਮੁਸਲਿਮ ਕਮਿਊਨਿਟੀ ਨੂੰ ਇਜਾਜ਼ਤ ਨਹੀਂ ਦਿੱਤੀ ਕਿਉਂਕਿ ਮੁਸਲਿਮ ਕਮਿਊਨਿਟੀ ਜਦ ਮੱਥਾ ਟੇਕਣ ਆਉਂਦੀ ਕਿਉਂਕਿ ਉਹਨਾਂ ਦੀ ਆਸਥਾ ਇੰਨੀ ਹੈਗੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚਦੀ ਹੈ ਔਰ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੁੰਦੀ ਹੈ ਪਰ ਪ੍ਰੀਕੋਸ਼ਨਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪਾਕਿਸਤਾਨ ਸਰਕਾਰ ਨੇ ਇਹ ਫੈਸਲਾ ਲਿਆ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਪ੍ਰਬੰਧਕਾਂ ਵੱਲੋਂ ਇਹ ਫੈਸਲਾ ਦਿੱਤਾ ਗਿਆ ਮੈਂ ਸੋਨੀ ਸਾਹਿਬ ਦੇ ਕੋਲ ਜਾਣਾ ਚਾਹੁੰਦਾ ਸੋਨੀ ਸਾਹਿਬ ਤੁਹਾਡੇ ਓਪਨਿੰਗ ਕਮੈਂਟ ਜਾਣਨਾ ਚਾਹਾਂਗਾ ਔਰ ਮੈਂ ਇਸ ਵਿਸ਼ੇ ਦੇ ਉੱਤੇ ਭਾਰਤ ਸਰਕਾਰ ਦੀ ਇੰਟੈਂਸ਼ਨ ਜਾਣਨਾ ਚਾਹਾਂਗਾ ਗੁਰੂ ਫਤਿਹ ਮੇਰੀ ਤਰਫੋਂ ਸਾਰੀ ਸੰਗਤ ਨੂੰ ਤੇ
ਤੁਹਾਡਾ ਬੜੀ ਮਿਹਰਬਾਨੀ, ਤੁਸੀਂ ਇਸ ਮੁੱਦੇ ਨੂੰ ਲੈ ਕੇ ਆਇਓ। ਪੁਰਾਣੀਆਂ ਗੱਲਾਂ ਜਿਹੜੀਆਂ ਖੋਲਣ ਤੱਕ ਜਿਹੜੀਆਂ ਸੀ ਉਹ ਢਿੰਡ ਸਾਹਿਬ ਨੇ ਦੱਸੀਆਂ ਸਾਰੀਆਂ, ਸੋ ਮੈਂ ਡਿਟੇਲ ਵਿੱਚ ਫਿਰ ਨਹੀਂ ਜਾਵਾਂਗਾ ਕਿਉਂਕਿ ਕਾਫੀ ਆਰਗਨਾਈਜੇਸ਼ਨ ਨੇ ਇਹਨਾਂ ਉੱਤੇ ਕੰਮ ਕੀਤਾ। ਢਿੰਡ ਸਾਹਿਬ ਦੀ ਇੱਕ ਆਰਗਨਾਈਜੇਸ਼ਨ ਆ, ਇੰਡੀਆ ਵਿੱਚ ਵੀ ਬਹੁਤ ਹੀ ਆਰਗਨਾਈਜੇਸ਼ਨ ਕਲੇਮ ਕਰਦੀਆਂ ਕਿ ਉਹਨਾਂ ਨੇ ਵੀ ਅੱਗੇ ਕੀਤਾ। ਇੱਥੋਂ ਇੱਕ ਹੋਰ ਜਥੇਬੰਦੀ ਹੈ ਸਿੱਖਸ ਆਫ ਅਮੈਰੀਕਾ, ਉਸਨੇ ਵੀ ਬੜੀ ਇਸ ਉੱਤੇ ਕੋਸ਼ਿਸ਼ ਕੀਤੀ ਹੈ। ਸੋ ਮੈਂ ਇਹ ਹੁਣ ਸ਼ੁਰੂ ਇਸ ਤਰ੍ਹਾਂ ਕਰਾਂਗਾ ਕਿ ਬਹੁਤ ਬਹੁਤ ਧੰਨਵਾਦੀ ਹਾਂ ਇਮਰਾਨ ਖਾਨ ਜੀ ਦਾ, ਜਿਨ੍ਹਾਂ ਨੇ ਉਹਨਾਂ ਨੇ ਪਹਿਲ ਕੀਤੀ ਔਰ ਖੋਲ੍ਹ ਦਿੱਤਾ ਗੁਰਦੁਆਰਾ। ਇਹ ਬੜੀ ਵੱਡੀ ਗੱਲ ਹੈ, ਇਹ ਸਾਡੇ ਵਾਸਤੇ ਬੜੀ ਵੱਡੀ ਗੱਲ ਹੈ। ਹੁਣ ਸਵਾਲ ਇਹ ਰਹਿ ਜਾਂਦਾ ਹੈ ਕਿ ਇੰਡੀਆ ਗੌਰਮੈਂਟ ਦੀ ਤਰਫੋਂ ਜ਼ਰੂਰ ਖੁੱਲ੍ਹੇਗਾ, ਕਿਉਂਕਿ ਇਹ ਜਿਹੜਾ ਕੋਵਿਡ-19 ਜਾ ਰਿਹਾ ਹੈ ਇਹ ਇੱਕ ਤਰ੍ਹਾਂ ਦੀ ਛੂਤ ਦੀ ਬਿਮਾਰੀ ਹੈ, ਨੇੜੇ ਆ ਜਾਓ ਤਾਂ ਤੁਹਾਨੂੰ ਉੱਥੇ ਹੀ ਪਕੜ ਲੈਂਦੀ ਹੈ। ਸੋ ਇਹ ਪ੍ਰੀਕਾਸ਼ਨਸ ਜਿਹੜੇ ਅੱਜ ਕੱਲ੍ਹ ਜਾਰੀ ਹੋਏ ਹਨ, ਇੱਥੇ ਵੀ ਫਰਕ ਪਿਆ ਅਮੈਰੀਕਾ ਵਿੱਚ ਵੀ ਔਰ ਇੰਡੀਆ ਵਿੱਚ ਵੀ, ਇਹ ਪ੍ਰੀਕਾਸ਼ਨਸ ਨੂੰ ਸਾਹਮਣੇ ਰੱਖਦਿਆਂ ਹੋਇਆ 6 ਫੁੱਟ ਦੀ ਦੂਰੀ ਹੈ ਜਾਂ ਮਾਸਕ ਲਗਾ ਕੇ ਜਾਂ ਹੱਥ ਧੋਣ ਦੀ ਹੈ। ਔਰ ਉੱਥੇ ਤਾਂ ਆਮ ਸ਼ੋਰ ਕਿ ਉਸ ਦਿਨ ਮੈਂ ਗ੍ਰੰਥੀ ਸਾਹਿਬਾਨ ਜਿਹੜੇ ਉੱਥੇ ਕਰਤਾਰਪੁਰ ਸਾਹਿਬ ਵਿੱਚ ਉਹਨਾਂ ਨੂੰ ਸੁਣ ਰਿਹਾ ਸੀ ਕਿ ਇੱਥੇ ਸਾਰੀ ਸਹੂਲਤਾਂ ਹੈਗੀਆਂ, ਠੀਕ ਹੈ ਮੈਂ ਮੰਨਾਂ, ਪਰ ਹੁਣ ਇੱਥੋਂ ਥੋੜ੍ਹੀ ਜਿਹੀ ਸਹੂਲੀਅਤ ਦੇ ਕੇ 29 ਤਰੀਕ ਮੇਰੇ ਖਿਆਲ ਉਹਨਾਂ ਨੇ ਖੋਲ੍ਹਿਆ ਫਿਰ ਦੁਬਾਰਾ ਕਿ ਮਤਲਬ ਖੋਲ੍ਹਿਆ। ਸੋ ਹੁਣ ਥੋੜ੍ਹਾ ਜਿਹਾ ਮਤਲਬ ਹੈ ਕਿ ਦੇਖੋ, ਕਿਉਂਕਿ ਮੈਂ ਵੀ ਮੈਨੂੰ ਇਹ ਵੀ ਪਤਾ ਹੈ ਕਿ ਮੋਦੀ ਸਰਕਾਰ ਜਿਹੜੀ ਹੈ ਉਹ ਪ੍ਰਤੀਬੰਧ ਹੈ ਸਿੱਖਾਂ ਦੇ ਵਾਸਤੇ। ਸਾਡੇ ਸਿੱਖ ਅਫੇਅਰ ਵਿੰਗ ਜਿਹੜਾ BJP ਦਾ ਬੜੀਆਂ ਹੀ ਇਸ ਕਰਕੇ ਸੀ ਕਿ ਸਿੱਖਾਂ ਦੇ ਮੁੱਦੇ ਜਿਹੜੇ ਹਨ ਉਹਨਾਂ ਨੂੰ ਅਸੀਂ ਟਾਈਮ ਟੂ ਟਾਈਮ ਸਾਹਮਣੇ, ਹਾਲਾਂਕਿ ਸਾਰੇ ਇੰਡੀਆ ਵੀ ਸਿੱਖ ਹਨ ਉਹ ਵੀ ਲਿਆਉਂਦੇ ਹਨ, ਇੱਥੇ ਵੀ ਕਾਫੀ ਸਿੱਖ ਹਨ ਉਹ ਵੀ ਲਿਆਉਂਦੇ ਹਨ, ਪਰ ਇਸ ਵਿੰਗ ਦਾ ਖਾਲੀ ਮਕਸਦ ਇੱਕ ਹੀ ਇੱਕ ਸੀ ਕਿ ਅਸੀਂ ਸਿੱਖਾਂ ਦੇ ਮੁੱਦੇ ਅੱਗੇ ਲਗਾਵਾਂਗੇ। ਤੇ ਅਸੀਂ ਗੌਰਮੈਂਟ ਕਿਹੜੀ ਵੀ ਹੋਵੇ, ਮੈਂ ਆਪਣੇ ਆਪ ਨੂੰ ਪਹਿਲਾਂ ਸਿੱਖ ਮੰਨਾਂ, ਫਿਰ ਉਸ ਤੋਂ ਬਾਅਦ ਮੈਂ BJP ਦਾ ਮੈਂਬਰ ਹਾਂ ਜਾਂ ਹੋਰ ਕਿਸੇ ਦਾ। ਬਿਲਕੁਲ ਸੋਨੀ ਜੀ, ਆਈ ਥਿੰਕ ਉਹ ਹੋਣਾ ਵੀ ਇਸ ਤਰੀਕੇ ਨਾਲ ਚਾਹੀਦਾ ਹੈ ਕਿ ਪਹਿਲੇ ਸਾਨੂੰ ਸਮਝਣਾ ਚਾਹੀਦਾ ਕਿ ਅਸੀਂ ਕੌਣ ਆ, ਉਸ ਤੋਂ ਬਾਅਦ ਪਾਰਟੀਆਂ ਬਾਅਦ 'ਚ ਆਉਂਦੀਆਂ ਔਰ ਹਰ ਚੀਜ਼ ਬਾਅਦ 'ਚ ਆਉਂਦੀ ਹੈ। ਸਭ ਤੋਂ ਪਹਿਲਾਂ ਐਜ਼ ਐਨ ਇੰਡੀਵਿਜੁਅਲ ਐਜ਼ ਐਨ ਸਿੱਖ ਸਾਨੂੰ ਅੱਗੇ ਆਉਣਾ ਚਾਹੀਦਾ। ਪਰ ਸੋਨੀ ਜੀ, ਤੁਹਾਨੂੰ ਲੱਗਦਾ ਨਹੀਂ ਇਸ ਗੱਲ ਨੂੰ ਅਗਰ ਪਾਕਿਸਤਾਨ ਸਰਕਾਰ ਨੇ ਕਹਿਤਾ ਕਿ ਅਸੀਂ ਖੋਲ੍ਹਤਾ, ਅਤੇ ਭਾਰਤ ਸਰਕਾਰ ਵੀ ਕਦੀ ਚਿੱਠੀ ਜਾਂ ਫਿਰ ਕੋਈ ਇੱਕ ਅਜਿਹਾ ਲੀਗਲ ਡਾਕੂਮੈਂਟ ਜਾਰੀ ਕਰ ਦਿੰਦੀ ਸੀ ਕਿ ਅਸੀਂ ਸੋਚ ਰਹੇ ਹਾਂ ਜਾਂ ਫਿਰ ਅਸੀਂ ਵਿਚਾਰ ਕਰ ਰਹੇ ਹਾਂ, ਤੁਹਾਨੂੰ ਕੀ ਲੱਗਦਾ ਦੇਰੀ ਕਿਉਂ ਹੋ ਗਈ? ਅਗਰ ਪਾਕਿਸਤਾਨ ਸਰਕਾਰ ਵਚਨਬੰਦ ਹੁੰਦੀ ਹੈ, ਉਹ ਕਹਿੰਦੀ ਹੈ ਕਿ ਠੀਕ ਹੈ ਵੀ ਵੈਲਕਮ ਯੂ ਆਲ, ਸੋ ਤੁਹਾਨੂੰ ਲੱਗਦਾ ਨਹੀਂ ਕਿ ਇੰਡੀਅਨ ਗਵਰਨਮੈਂਟ ਨੂੰ ਵੀ ਕਹਿ ਦੇਣਾ ਚਾਹੀਦਾ ਸੀਗਾ ਸ਼ਰਧਾਲੂਆਂ ਦੀ ਭਾਵਨਾਵਾਂ ਨੂੰ ਉਹ ਠੇਸ ਨਾ ਪਹੁੰਚਦੀ, ਜਾਂ ਫਿਰ ਅਗਰ ਪਹੁੰਚ ਰਹੀ ਹੈ ਤਾਂ ਇੱਕ ਐਲਾਨ ਕਰ ਦਿੰਦੇ, ਰਸਮੀ ਐਲਾਨ ਕਰ ਦਿੰਦੇ? ਤੁਸੀਂ ਤਾਂ ਕਿਹਾ ਕਿ ਕਰ ਦਿੰਦੇ ਬਾਅਦ ਵਿੱਚ ਕਰ ਦਿੰਦੇ, ਮੈਂ ਤਾਂ ਇੱਥੇ ਤੱਕ ਕਹਾਂਗਾ ਕਿ ਦੋਵਾਂ ਨੂੰ ਕੋਆਰਡੀਨੇਟ ਕਰਕੇ ਅਨਾਊਂਸਮੈਂਟ ਸੇਮ ਦਿਨ ਦੀ ਕਰਨੀ ਚਾਹੀਦੀ ਸੀ, ਭਾਵੇਂ 29 ਤਰੀਕ ਹੈ ਜਾਂ 30 ਹੈ ਜਾਂ 2 ਹੈ ਜਾਂ ਜੋ ਵੀ ਹੈ, ਦੋਵਾਂ ਨੂੰ ਕੋਆਰਡੀਨੇਟ ਕਰਕੇ ਇਸ ਚੀਜ਼ ਦਾ ਐਲਾਨ ਕਰਨਾ ਚਾਹੀਦਾ ਸੀ, ਪਰ ਖੈਰ ਨਹੀਂ ਹੋਇਆ। ਕੋਈ ਗੱਲ ਨਹੀਂ, ਉਹਨਾਂ ਨੇ ਖੋਲ੍ਹ ਦਿੱਤਾ, ਪਾਕਿਸਤਾਨ ਨੇ ਕਿਹਾ ਕਿ ਗੁਰਦੁਆਰਾ ਖੋਲ੍ਹ ਦਿੱਤਾ, ਹੁਣ ਇੱਥੇ ਵੀ ਇੰਡੀਆ ਵਿੱਚ ਵੀ ਸਾਰੇ ਗੁਰਦੁਆਰੇ ਖੁੱਲ੍ਹੇ ਹੋਏ, ਮੰਦਰ ਖੁੱਲ੍ਹੇ ਹੋਏ, ਮਸਜਿਦ ਖੁੱਲ੍ਹੀਆਂ ਹਨ, ਕੋਈ ਬੰਦ ਨਹੀਂ ਨਾ, ਅਯੋਧਿਆ ਵਿੱਚ ਕੰਮ ਚੱਲ ਰਿਹਾ, ਹਰਿਮੰਦਰ ਸਾਹਿਬ ਖੁੱਲ੍ਹਿਆ ਹੋਇਆ। ਸੋ ਗੁਰਦੁਆਰਾ ਖੋਲ੍ਹਣ ਦੇ ਉੱਤੇ ਤਾਂ ਮੇਰਾ ਨਹੀਂ ਖਿਆਲ ਕਿ ਕੋਈ ਗੌਰਮੈਂਟ ਨੂੰ ਇਤਰਾਜ਼ ਹੈ। ਹੁਣ ਬਾਰਡਰ ਇਹ ਬੰਦਿਆਂ ਦੀ ਬਿਮਾਰੀਆਂ ਦੇ ਉੱਤੇ ਥੋੜ੍ਹਾ ਜਿਹਾ ਕੰਸਰਨ ਹੈਗਾ, ਸੋ ਉਸ ਨੂੰ ਦੇਖਦਿਆਂ ਹੋਇਆਂ ਆਈ ਥਿੰਕ ਸਾਨੂੰ ਪਤਾ ਲੱਗ ਜਾਏਗਾ ਕਿ ਇਹ। ਸੋਨੀ ਸਾਹਿਬ, ਅਗਰ ਬੰਦਿਆਂ ਦੀ ਬਿਮਾਰੀ ਨੂੰ ਲੈ ਕੇ ਅਗਰ ਅਸੀਂ ਗੱਲ ਕਰ ਲਈਏ, ਆਈ ਥਿੰਕ ਕਿ ਕੋਵਿਡ-19 ਨੂੰ ਲੈ ਕੇ ਠੀਕ ਹੈ, ਅੱਜ ਤਰਾਜ਼ਦੀ ਆਲ ਓਵਰ ਵਿਸ਼ ਦੇ ਵਿੱਚ ਆਈ ਹੋਈ ਹੈ, ਪਰ ਜਿੱਥੇ ਅਗਰ ਇੰਡੀਆ ਦੇ ਵਿੱਚ ਤਮਾਮ ਹੋਰ ਵੀ ਰਿਲੀਜੀਅਸ ਪਲੇਸਿਸ ਖੁੱਲ੍ਹ ਜਾਂਦੀਆਂ ਹਨ, ਸੋ ਕਰਤਾਰਪੁਰ ਕੋਰੀਡੋਰ ਨੂੰ ਲੈ ਕੇ ਕਿਉਂ ਸਾਨੂੰ ਡਿਬੇਟ ਕਰਨੀ ਪੈਂਦੀ ਹੈ, ਕਿਉਂ ਸਾਨੂੰ ਮੁੱਦੇ ਚੱਕਣੇ ਪੈਂਦੇ ਹੈ, ਕਿਉਂ ਸਰਕਾਰਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣੀ ਪੈਂਦੀ ਹੈ, ਕਿਉਂ ਉਹਨਾਂ ਨੂੰ ਕਹਿਣਾ ਪੈਂਦਾ ਕਿ ਇੰਟਰਨੈਸ਼ਨਲ ਪ੍ਰੈਸ਼ਰ ਹੋ ਰਿਹਾ, ਕਿਉਂ ਨਹੀਂ ਖੁਦ ਆਪ ਸਰਕਾਰ ਆਪਣੀ ਜ਼ਿੰਮੇਵਾਰੀ ਸਮਝਦੇ? ਜਿਵੇਂ ਤੁਸੀਂ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਵਚਨਬੰਦ ਹਨ, ਸਿੱਖਾਂ ਦੇ ਇਸ਼ੂਸ ਨੂੰ ਸਮਝਦੇ ਹਨ, ਤਾਂ ਉਹਨਾਂ ਨੂੰ ਐਜ਼ ਐਨ ਰਿਸਪੋਂਸੀਬਿਲਿਟੀ ਇਹ ਕਿਉਂ ਨਹੀਂ ਲੱਗੀ? ਇਹ ਤਮਾਮ ਸਵਾਲ ਨੇ, ਇਹ ਤਮਾਮ ਸਵਾਲਾਂ ਦੇ ਉੱਤੇ ਅਸੀਂ ਜਵਾਬ ਲਵਾਂਗੇ। ਫਿਲਹਾਲ ਮੈਂ ਇੱਕ ਬ੍ਰੇਕ ਲਈ ਇੱਥੇ ਰੁਕ ਰਿਹਾ। ਕਵਲਜੀਤ ਸਿੰਘ ਸੋਨੀ ਅਤੇ ਰਸ਼ਪਾਲ ਸਿੰਘ ਢੀਂਡਸਾ ਹੋਰੀ ਸਾਡੇ ਨਾਲ ਜੁੜੇ ਹੋਏ ਨੇ, ਤਮਾਮ ਇਸ ਮੁੱਦੇ ਦੇ ਉੱਤੇ ਲਗਾਤਾਰ ਬਹਿਸ ਜਾਰੀ ਰਹੇਗੀ। ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਸਵਾਗਤ ਹੈ। ਗੱਲ ਇੱਥੇ ਕਰਤਾਰਪੁਰ ਕੋਰੀਡੋਰ ਨੂੰ ਲੈ ਕੇ ਹੋ ਰਹੀ ਹੈ। ਤਮਾਮ ਸਵਾਲ ਬ੍ਰੇਕ ਤੋਂ ਜਾਣ ਤੋਂ ਪਹਿਲਾਂ ਕਵਲਜੀਤ ਸਿੰਘ ਸੋਨੀ ਹੋਰਾਂ ਤੋਂ ਪੁੱਛੇ ਸੀਗੇ ਔਰ ਰਸ਼ਪਾਲ ਸਿੰਘ ਢੀਂਡਸਾ ਯੂਨਾਈਟਿਡ ਸਿੰਘ ਮਿਸ਼ਨ ਹੋਰਾਂ ਤੋਂ ਵੀ ਸਾਡੇ ਨਾਲ ਜੁੜੇ ਹੋਏ ਨੇ। ਕਾਫੀ ਸਾਰੇ ਕਾਲਰਸ ਇਸ ਵਿਸ਼ੇ ਦੇ ਉੱਤੇ ਆਪਣੀ ਗੱਲ ਰੱਖਣਾ ਚਾਹੁੰਦੇ ਅਤੇ ਆਪਾਂ ਵਿੱਚ ਕਾਲਸ ਵੀ ਲੈਂਦੇ ਰਹਾਂਗੇ। ਸੋ ਜਿਹੜੇ ਦਰਸ਼ਕ ਇਸ ਟਾਈਮ ਸਾਡੇ ਇਸ ਪ੍ਰੋਗਰਾਮ ਨੂੰ ਵੇਖ ਰਹੇ ਨੇ ਤਾਂ ਉਹ ਸਾਨੂੰ ਕਾਲ ਵੀ ਕਰ ਸਕਦੇ ਨੇ ਔਰ ਅਸੀਂ ਜ਼ਰੂਰ ਤੁਹਾਡੀ ਕਾਲ ਨੂੰ ਚੱਕਾਂਗੇ ਔਰ ਤੁਹਾਡੇ ਵੀ ਵਿਚਾਰ ਇਸ ਵਿਸ਼ੇ ਦੇ ਉੱਤੇ ਲਵਾਂਗੇ। ਮੇਰੇ ਨਾਲ ਪਹਿਲੇ ਕਾਲਰ ਮੌਜੂਦ ਨੇ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਹੋ?
ਹੈਲੋ ਭਾਜੀ ਸਤਿ ਸ੍ਰੀ ਅਕਾਲ, ਮੈਂ ਜਗਪਾਲ ਸਿੰਘ ਬੋਲਦਾ ਕੈਲੀਫੋਰਨੀਆ ਸੈਨ ਫ੍ਰਾਂਸਿਸਕੋ ਤੋਂ। ਜੀ ਜਗਪਾਲ ਸਿੰਘ ਜੀ, ਤੁਹਾਡੀ ਸਾਊਂਡ ਨਹੀਂ, ਮੇਰੀ ਤੁਹਾਡੀ ਠੀਕ ਆ ਰਹੀ, ਮੈਨੂੰ ਲੱਗਦਾ ਆਪਣੀ ਨੈਟਵਰਕ ਠੀਕ ਨਹੀਂ ਗਾ ਜੀ, ਸਾਊਂਡ ਨਹੀਂ ਠੀਕ ਆ ਰਹੀ। ਹੁਣ ਜਗਪਾਲ ਜੀ ਆ ਰਹੀ ਹੈ ਤੁਹਾਨੂੰ ਆਵਾਜ਼? ਹਾਂ ਹਾਂ ਠੀਕ ਹੈ, ਹਾਂ ਠੀਕ ਹੈ, ਹਾਂ ਜੀ ਠੀਕ ਹੈ ਜੀ। ਹਾਂਜੀ ਭਾਜੀ ਦੇਖੋ, ਫਸਟ ਆਫ ਆਲ ਜਿਹੜਾ ਪਾਕਿਸਤਾਨ ਹੈ ਨਾ ਜੀ, ਉਹਨੇ ਕਦੀ ਵੀ ਸਿੱਖਾਂ ਨੂੰ ਆਪਣੇ ਤੋਂ ਵੱਖਰਾ ਸਮਝਿਆ ਹੀ ਨਹੀਂ ਜੀ। ਦੇਖੋ ਪਾਕਿਸਤਾਨ ਦੇ ਨਾਲ ਜਿਹੜਾ ਪੰਜਾਬ ਦੀ ਉਸ ਗੱਲ ਕਰਦੇ ਆ, ਉਹਦੇ ਨਾਲ ਸਾਡੀਆਂ ਤਿੰਨ ਸਾਂਝਾ ਹੈ ਜੀ। ਇੱਕ ਤਾਂ ਸਾਡਾ ਸਿੱਖ ਧਰਮ ਉੱਥੋਂ ਸ਼ੁਰੂ ਹੋਇਆ, ਨੰਬਰ ਦੋ ਤੇ ਅਸੀਂ ਪੰਜਾਬੀ, ਸੇਮ ਲੈਂਗੁਏਜ, ਸੇਮ ਫੂਡ, ਸੇਮ। ਨੰਬਰ ਤਿੰਨ ਜਿਹੜੀ ਬਹੁਤ ਮੇਜਰ ਗੱਲ ਹੈ, ਆਪਾਂ ਹਰੇਕ ਵਾਰੀ ਮਿਸ ਕਰਦੇ ਹਾਂ, ਉਹ ਹੈਗਾ ਜੱਟ ਕਲਚਰ। ਉਸ ਪੰਜਾਬ 'ਚ ਵੀ ਜੱਟਾਂ ਦੀ ਮੈਜੋਰਟੀ ਆ, ਇੱਧਰ ਵੀ ਜੱਟਾਂ ਦੀ ਮੈਜੋਰਟੀ ਆ, ਸਾਡੇ ਤਿੰਨ ਰਿਲੇਸ਼ਨ ਆ। ਜੇ ਅਸੀਂ ਸਿੱਖ ਧਰਮ ਤੋਂ ਪਹਿਲਾਂ ਚਲ ਜਾਈਏ, ਸਾਡੇ ਗ੍ਰੇਟ ਗ੍ਰੇਟ ਗ੍ਰੈਂਡਫਾਦਰ ਉਹ ਸਾਰੇ ਮੁਸਲਮਾਨ ਹੀ ਸੀ, ਸਾਡੇ ਜੱਟਾਂ ਦੇ ਵੀ ਮੁਸਲਮਾਨ ਹੀ ਸੀ। ਇਹ ਤਾਂ ਫਿਰ ਅਸੀਂ ਬਾਅਦ ਦੇ ਵਿੱਚ 17ਵੀਂ ਜਾਂ 18ਵੀਂ ਸਦੀ 'ਚ ਆ ਕੇ ਸਿੱਖ ਧਰਮ ਨੂੰ ਅਡੋਪਟ ਕੀਤਾ। ਪਾਕਿਸਤਾਨ ਨੇ ਕਦੀ ਵੀ ਸਿੱਖਾਂ ਨੂੰ ਆਪਣੇ ਤੋਂ ਵੱਖਰਾ ਨਹੀਂ ਸਮਝਿਆ, ਭਾਵੇਂ ਅਸੀਂ ਬਾਰਡਰ ਤੋਂ ਇੱਧਰ ਰਹਿੰਦੇ ਹਾਂ, ਪਰ ਵੱਧ ਕਿਸੇ ਨਾਲ ਇੰਡੀਆ ਨੇ ਕਦੀ ਵੀ ਸਿੱਖਾਂ ਨੂੰ ਆਪਣੇ ਨਹੀਂ ਸਮਝਿਆ। ਜੇ ਉਹ ਸਮਝਦੇ ਹੁਣ, ਹੁਣ ਦੇਖੋ ਚਾਈਨਾ ਦੇ ਨਾਲ ਲੜਾਈ ਲੱਗੀ ਆ, ਕਿਸੇ ਇੱਕ ਹਿੰਦੂ ਨੇ ਵੀ ਕਦੀ ਕਿਹਾ ਵੀ ਅਸੀਂ ਮਾਨ ਸਰੋਵਰ ਤੇ ਨਹੀਂ ਜਾਣਾ, ਅਸੀਂ ਉਹਦਾ ਬਾਈਕਾਟ ਕਰਦੇ ਹਾਂ। ਮੋਦੀ ਜੇ ਮਾੜੀ ਜਿਹੀ ਇੱਧਰ ਸਾਡੇ ਪੰਜਾਬ ਵੱਲ ਕੋਈ ਗੱਲ ਹੋ ਜਾਵੇ, ਸਾਰਾ ਨੈਸ਼ਨਲ ਮੀਡੀਆ ਰੌਲਾ ਪਾਉਣ ਲੱਗ ਪੈਂਦਾ, ਚਾਈਨਾ ਨਾਲ ਕਿੰਨਾ ਕੁਛ ਹੋਣ ਡਿਆ, ਕਿੰਨੇ ਫੌਜੀ ਉੱਥੇ ਰੋਜ਼ ਮਰ ਰਹੇ ਆ। ਮੋਦੀ ਨੇ ਹਜੇ ਤੱਕ ਕਦੀ ਚਾਈਨਾ ਦਾ ਨਾਮ ਨਹੀਂ ਲਿਆ, ਇਸ ਕਰਕੇ ਦਿੱਲੀ ਸਾਨੂੰ ਆਪਣੇ ਨਹੀਂ ਸਮਝਦਾ। ਉਹਨਾਂ ਨੇ ਆ ਜਿਹੜਾ ਕੋਰੀਡੋਰ ਦੀ ਤੁਸੀਂ ਗੱਲ ਕਰਦੇ, ਉਹਨਾਂ ਦੀ 100% ਪ੍ਰੋਬਲਮ ਆ ਵੀ ਇਹਨੂੰ ਬਣਾ ਬੰਦ ਕੀਤਾ ਜਾਵੇ, ਦੇਖੀ ਜਾਵੇ, ਉਹਨੇ ਨਹੀਂ ਖੁੱਲਣ ਦੇਣਾ ਇਹ ਫਿਰ ਦੁਬਾਰਾ। ਓਕੇ ਭਾਈ, ਸਤਿ ਸ਼੍ਰੀ ਅਕਾਲ ਜੀ। ਜੀ ਜੀ ਜੀ, ਅਸੀਂ ਤੁਹਾਡੇ ਕਮੈਂਟਸ ਦੀ ਕਦਰ ਕਰਦੇ ਹਾਂ। ਕਵਲਜੀਤ ਸਿੰਘ ਸੋਨੀ ਜੀ, ਤੁਸੀਂ ਇਸ ਕਾਲਰ ਦੀ ਗੱਲ ਨੂੰ ਕਿਸ ਤਰੀਕੇ ਨਾਲ ਲੈਂਦੇ ਹੋ? ਔਰ ਉਹ ਕਹਿੰਦੇ ਹਨ ਕਿ ਕਦੀ ਵੀ ਦਿੱਲੀ ਨੇ ਸਾਨੂੰ ਆਪਣਾ ਨਹੀਂ ਸਮਝਿਆ, ਔਰ ਉਹ ਨਹੀਂ ਚਾਹੁੰਦੇ ਕਿ ਇਹ ਖੁੱਲ੍ਹੇ, ਔਰ ਜਿਵੇਂ ਲਗਾਤਾਰ ਪਹਿਲਾਂ ਵੀ ਜਦੋਂ ਜਿਹਾ ਚੱਲਦੀ ਰਹੀ ਤਾਂ ਹੁਣ ਵੀ ਭਾਰਤ ਸਰਕਾਰ ਦੀ ਇਹੀ ਇੰਟੈਂਸ਼ਨ ਹੈ। ਵਟ ਯੂ ਥਿੰਕ ਔਨ ਦਿਸ, ਕਵਲਜੀਤ ਸਿੰਘ ਸੋਨੀ ਜੀ? ਦੇਖੋ ਜੀ, ਹਰ ਇੱਕ ਬੰਦੇ ਨੂੰ ਆਪਣੀ ਤਰ੍ਹਾਂ ਆਪਣੇ ਤਰੀਕੇ ਦੇ ਨਾਲ ਸੋਚਣ ਦਾ ਪੂਰਾ ਹੱਕ ਹੈ ਜੀ। ਔਰ ਯੈਸ, ਤੁਸੀਂ ਇਹ ਵੀ ਠੀਕ ਸਮਝਦੇ ਹੋ ਕਿ ਸਾਡਾ ਪਿਛੋਕੜ ਜਿਹੜਾ ਹੈ ਉਹ ਪਾਕਿਸਤਾਨ ਤੇ ਹੈ ਹੀ ਨਹੀਂ ਸੀ ਜੀ, ਹੈ ਇੰਡੀਆ ਸੀ। ਪਾਕਿਸਤਾਨ ਦਾ ਤੇ ਜਨਮ ਹੀ 47 ਵਿੱਚ ਹੋਇਆ ਜੀ। ਸੋ ਕਰਤਾਰਪੁਰ ਸਾਹਿਬ ਤੇ 500-550 ਸਾਲ ਪੁਰਾਣੀ ਜਗ੍ਹਾ, ਇਹ ਸਾਡੀ ਹੈ ਜੀ, ਇਹ ਸਾਡੀ ਹੈ, ਸਿੱਖਾਂ ਦੀ ਹੈ। ਅਸੀਂ ਅਸੀਂ ਹੱਕਦਾਰ ਹਾਂ ਇਸ ਵਿਰਾਸਤ ਦੇ ਜੀ। ਨਾ ਕੋਈ ਹੋਰ ਮਜ਼ਹਬ ਇਸ ਨੂੰ ਆਪਣੀ ਵਿਰਾਸਤ ਸਮਝਦਾ ਹੈ, ਤੇ ਅਸੀਂ ਇਹ ਸਾਡੀ ਵਿਰਾਸਤ ਹੈ, ਔਰ ਅਸੀਂ ਆਪਣੇ ਹੱਥੇ 'ਚ ਇਹ ਵਿਰਾਸਤ ਆਪਣੇ ਹੱਥੇ 'ਚ ਰੱਖਣੀ ਹੈ। ਜਿੰਨੇ ਵੀ ਗੁਰੂ ਸਾਹਿਬ ਦੇ ਗੁਰੂਆਂ ਦੇ ਉੱਥੇ ਗੁਰਦੁਆਰੇ ਨੇ, ਹਿੰਦੁਸਤਾਨ ਦੇ ਵਿੱਚ ਗੁਰਦੁਆਰੇ ਨੇ, ਇਹ ਸਾਡੀ ਵਿਰਾਸਤ ਹੈ, ਇਹ ਸਿੱਖੀ ਦੀ ਵਿਰਾਸਤ ਜੀ। ਤਾਂ ਭਾਵੇਂ ਜੋ ਮਰਜ਼ੀ ਹੈ ਤੁਸੀਂ, ਅਸੀਂ ਉਹਨਾਂ ਨਾਲ ਹਾਂ ਤੇ ਅਸੀਂ ਉਹਨਾਂ ਨਾਲ ਹੈ, ਠੀਕ ਹੈ। ਇਹ ਪੋਲਿਟਿਕਸ ਦੀ ਗੇਮ ਮੈਨੂੰ ਨਹੀਂ ਆਉਂਦੀ, ਨਾ ਮੈਂ ਇਸ ਦੇ ਵਿੱਚ ਜਾਣਾ ਚਾਹੁੰਦਾ। ਮੈਨੂੰ ਇਹ ਪਤਾ ਹੈ ਕਿ ਇਹ ਸਾਡੇ ਧਰਮ, ਤੁਹਾਨੂੰ ਲੱਗਦਾ ਕਿ ਪੋਲਿਟਿਕਸ ਹੋ ਰਹੀ ਹੈ? ਯੂ ਥਿੰਕ ਕਿ ਪੋਲਿਟਿਕਸ ਦੀ ਭੇਟ ਚੜ ਰਿਹਾ ਕਰਤਾਰਪੁਰ ਪੀਸ ਕੋਰੀਡੋਰ? ਮੇਰਾ ਨਹੀਂ ਖਿਆਲ ਇਹ ਚੱਲ ਰਿਹਾ ਇਸ ਵਾਸਤੇ, ਕਿਉਂਕਿ ਆਲਰੇਡੀ ਖੁੱਲ ਗਿਆ, ਇਹ ਖੁੱਲਿਆ ਹੋਇਆ ਕਰਤਾ ਨਹੀਂ। ਤੁਹਾਨੂੰ ਲੱਗਦਾ ਕਿ ਇਹ ਪੋਲਿਟਿਕਸ ਪੋਲਿਟਿਕਸ ਹੋ ਰਹੀ ਹੈ ਇਹਦੇ ਪਿੱਛੇ, ਤੁਸੀਂ ਮੰਨਦੇ ਹੋ ਇਸ ਗੱਲ ਨੂੰ? ਕੋਈ ਪੋਲਿਟਿਕਸ ਨਹੀਂ, ਮੇਰੇ ਖਿਆਲ ਦੇ ਵਿੱਚ ਕੋਈ ਪੋਲਿਟਿਕਸ ਨਹੀਂ। ਇਹ ਕੋਵਿਡ-19 ਦੀ ਜਗ੍ਹਾ ਇਹ ਬਿਮਾਰੀ ਕਰਕੇ ਬੰਦ ਹੈ, ਹੋਰ ਕੋਈ ਗੱਲ ਨਹੀਂ। ਥੋੜਾ ਜਿਹਾ ਤਰੀਕੇ ਦੇ ਨਾਲ ਖੋਲਣ ਦਾ ਇਹਨਾਂ ਨੂੰ ਚਾਂਸ ਦਿਓ, ਨਾ ਹੋਏਗਾ ਪੋਲਿਟਿਕਸ ਕਰਦੇ ਆ ਤੇ ਫਿਰ ਅਸੀਂ ਡਟੇ ਹੋਏ ਆ ਨਾ ਜੀ। ਜੀ, ਰਸ਼ਪਾਲ ਸਿੰਘ ਢੀਂਡਸਾ ਜੀ, ਰਸ਼ਪਾਲ ਸਿੰਘ ਢੀਂਡਸਾ ਜੀ, ਤੁਹਾਨੂੰ ਕੀ ਲੱਗਦਾ, ਤੁਹਾਨੂੰ ਕੀ ਲੱਗਦਾ ਇੰਟੈਂਸ਼ਨ ਕੀ ਹੋ ਸਕਦੀ ਹੈ ਸਰਕਾਰ ਦੀ, ਔਰ ਜਿਵੇਂ ਸਾਡੇ ਕਾਲਰ ਨੇ ਕਿਹਾ, ਤੁਸੀਂ ਉਸ ਗੱਲ ਨੂੰ ਕਿਸ ਤਰੀਕੇ ਨਾਲ ਲੈਂਦੇ ਹੋ? ਦੇਖੋ ਜੀ, ਆਪਣਾ ਆਪਣਾ ਹਰ ਚੀਜ਼ ਦਾ ਵਿਚਾਰ ਆ, ਕਿਉਂਕਿ ਸੋਚ ਮੁਤਾਬਕ ਹੀ ਜਿਹੜੀ ਗੱਲ ਕਹੀ ਜਾਂਦੀ ਆ ਜੀ। ਜਦੋਂ ਧਰਮ ਵੱਖਰਾ, ਖਿੱਤਾ ਵੱਖਰਾ ਜੀ, ਤੇ ਦੂਸਰੇ ਤੋਂ ਆਸ ਰੱਖਣੀ ਕੋਈ ਸਾਡੇ ਲਈ ਚੰਗੀ ਸ਼ੋਭਾ ਨਹੀਂ ਦਿੰਦੀ ਜੀ। ਕੁਝ ਇਸ ਵਿਸ਼ੇ ਤੇ ਆ ਜਾਈਏ, 1947 ਤੋਂ ਬਾਅਦ ਤਕਰੀਬਨ 5000 ਦੇ ਲਾਗੇ ਜਿਹੜੇ ਬਿਜ਼ਨਸ ਆ, ਮੈਨੂਫੈਕਚਰਿੰਗ ਆ ਜਿਹੜੀ ਪੰਜਾਬ ਦੀ, ਉਹ ਬੰਦ ਹੋ ਚੁੱਕੀ ਆ ਜੀ। ਜੇ ਬਾਰਡਰ ਸਟੇਟ ਕਰਕੇ ਹਿਮਾਚਲ ਨੂੰ ਮਿਲ ਸਕਦਾ, ਰਾਜਸਥਾਨ ਨੂੰ ਮਿਲ ਸਕਦਾ, ਪੰਜਾਬ ਤਾਂ ਸਭ ਤੋਂ ਖਤਰਨਾਕ ਪਲੇਸ ਤੇ ਆ। ਇਸ ਨੂੰ ਜਿਹੜੀ ਆ ਉਹ ਸਬਸਿਡੀਆਂ ਕਿਉਂ ਨਹੀਂ ਮਿਲ ਰਹੀਆਂ? ਇੱਥੇ ਦਾ ਮੈਨੂਫੈਕਚਰ ਕਿਉਂ ਬਾਹਰ ਜਾ ਰਿਹਾ? ਰਾਈਟ, ਇੱਥੇ ਦੇ ਪੰਜਾਬ ਦੇ ਜਿਹੜੇ ਹਿਤੈਸ਼ੀ ਆ ਉਹਨਾਂ 'ਚ ਪ੍ਰੋਬਲਮ ਆ, ਜਾਂ ਸੈਂਟਰ ਉਹਨਾਂ ਨੂੰ ਦੇਣਾ ਨਹੀਂ ਚਾਹੁੰਦਾ? ਰਾਈਟ, ਬਿਲਕੁਲ, ਸਾਨੂੰ ਸੋਚਣਾ ਪਏਗਾ। ਜੇ ਸਾਡਾ ਮੈਨੂਫੈਕਚਰ ਵੀ ਗਿਆ, ਸਾਡੀ ਐਗਰੀਕਲਚਰ ਵੀ ਗਈ, ਸਾਡੀ ਜਵਾਨੀ ਵੀ ਗਈ, ਸਾਡੀ ਐਜੂਕੇਸ਼ਨ ਵੀ ਗਈ, ਤੇ ਸਾਡੇ ਪੱਲੇ ਰਹਿ ਕੀ ਗਿਆ? ਬਿਲਕੁਲ ਢੀਂਡਸਾ ਜੀ, ਸਾਡੇ ਨਾਲ ਕਾਫੀ ਸਾਰੇ ਕਾਲਰ ਜੁੜੇ ਹੋਏ ਨੇ, ਉਹਨਾਂ ਨੂੰ ਵੀ ਸੁਣਨਾ ਲਾਜ਼ਮੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਹੋ? ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਹੋ?
ਮੈਂ ਚੈਨ ਖੇੜਾ ਜੁਬਸਰੀ ਤੋਂ ਬੋਲਦਾ ਜੀ। ਕੀ ਕਹਿਣਾ ਚਾਹੋਗੇ ਖੇੜਾ ਸਾਹਿਬ? ਮੈਂ ਤਾਂ ਇਹ ਕਹਿਣਾ ਚਾਹੁੰਦਾ, ਮੈਂ 56 ਸਾਲ ਦਾ ਇੱਥੇ ਰਹਿੰਦਾ ਜੀ, ਤੇ ਪਾਕਿਸਤਾਨ ਦੇ ਨਾਲ ਲਾਂਘਾ ਵੀ ਖੋਲਣਾ ਚਾਹੀਦਾ, ਵਪਾਰ ਵੀ ਚਾਹੀਦਾ ਜੀ। ਇਹ ਹੁਣ ਅਮਰੀਕਾ ਚ ਜਿੱਦਾਂ ਧੀਏ ਦਿਨ ਕਹਿੰਦੇ ਮੈਕਸੀਕੋ ਤੋਂ ਸਾਨੂੰ ਖਤਰਾ, ਪਾਕਿਸਤਾਨ ਤੋਂ ਕਾਹਦਾ ਖਤਰਾ? ਖਤਰਾ ਤਾਂ ਚੀਨ ਤੋਂ ਆ। ਉੱਥੇ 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 ਆਪਣੇ ਸਰਕਾਰ ਕਹਿੰਦੀ ਆ, ਜਿੱਦਾਂ ਬਾਦਰੀ ਕੋ ਕਹਿੰਦੇ ਬੇਰ ਖੱਟੇ ਆ, ਲੋਮੜੀ ਕਹਿੰਦੀ, ਉੱਥੇ ਉੱਥੇ ਕੋ ਕਰਦੇ ਨੀ। ਪਾਕਿਸਤਾਨ ਦੇ ਧੀਏ ਦਿਨ ਕਹਿੰਦੇ ਇਹਨਾਂ ਨੂੰ ਸਿੱਝੋ, ਉਹ ਵਿਚਾਰਾ ਲਿਖਿਆ ਜਾ ਮੁਲਕ ਆ, ਉਹਨਾਂ ਕਾਹਦਾ ਲੜਨਾ? ਮਤਲਬ ਤੇ ਆ, ਉਹਨਾਂ ਲੜਾਈ ਨੀ ਚਾਹੀਦੀ, ਸ਼ਾਂਤੀ ਚਾਹੀਦੀ ਆ। ਤੇ ਮੈਂ ਤਾਂ ਇਹੋ ਕਹਿਣਾ ਮੰਗਦਾ ਜੀ। ਜੀ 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 ਜੀ। ਅਤੇ ਮੈਂ ਸੋਨੀ ਸਾਹਿਬ ਦੇ ਕੋਲ ਜਾਣਾ ਚਾਹਾਂਗਾ। ਸੋਨੀ ਸਾਹਿਬ, ਖਤਰਾ ਸਾਨੂੰ ਇੰਡੀਆ ਨੂੰ ਅਗਰ ਗੱਲ ਕਰੀਏ ਪਾਕਿਸਤਾਨ ਤੋਂ ਨਹੀਂ, ਚਾਈਨਾ ਤੋਂ ਹੈ, ਜਿਵੇਂ ਕਾਲਰ ਹੋਣਾ ਨੇ ਕਿਹਾ। ਬਿਲਕੁਲ ਠੀਕ ਇਹਨਾਂ ਨੇ ਗੱਲ ਕਹੀ ਹੈ, ਸਾਨੂੰ ਪਾਕਿਸਤਾਨ ਤੋਂ ਕੋਈ ਖਤਰਾ ਨਹੀਂ, ਸਾਨੂੰ ਚਾਈਨਾ ਤੋਂ ਖਤਰਾ ਹੈ। ਇਹ ਇਸ ਵਕਤ ਬੰਦ ਹੋਇਆ ਸੀ, ਸਾਨੂੰ ਇਹ ਸਮਝਣ ਦੀ ਜ਼ਰੂਰਤ ਹੈ ਕਿ ਬੰਦ ਕਿਉਂ ਹੋਇਆ ਸੀ ਜੀ। ਇਹ ਕੋਰੋਨਾ ਵਾਇਰਸ ਕਰਕੇ ਇਹ ਲੰਘਾ ਬੰਦ ਹੋਇਆ ਸੀ, ਹੋਰ ਕੋਈ ਵਜ੍ਹਾ ਨਹੀਂ ਸੀ, ਕੋਈ ਪੋਲੀਟੀਕਲ ਰੀਜ਼ਨ ਨਹੀਂ ਸੀ, ਕੋਈ ਟੈਰਰਿਜ਼ਮ ਨਹੀਂ ਸੀ, ਕੋਈ ਨਹੀਂ, ਸਭ ਠੀਕ ਚੱਲ ਰਿਹਾ ਸੀ। ਮੈਂ ਪਹਿਲੇ ਜੱਥੇ ਨਾਲ ਮੈਨੂੰ ਇਹ ਕੁਛ ਬੜਾ ਆਪਣੇ ਆਪ ਨੂੰ ਧੰਨ ਪਾਕ ਸਮਝਣਾ ਕਿ ਮੈਂ ਪਹਿਲੇ ਜੱਥੇ ਨਾਲ ਕਰਤਾਰਪੁਰ ਸਾਹਿਬ ਵਿਜ਼ਿਟ ਕੀਤਾ, ਔਰ ਮੈਂ ਇਹ ਗੁਰੂ ਸਾਹਿਬ ਦੀਆਂ ਬਲੈਸਿੰਗਸ ਮੈਂ ਲਈਆਂ ਨੂੰ ਉਹਨਾਂ ਦੇ ਜਿਹੜੇ ਬੈਠਾ ਰਿਹਾ ਉੱਥੇ ਜਾ ਕੇ ਉਹਨਾਂ ਦੀ ਸਮਾਧੀ ਦੇ ਉੱਤੇ। ਜ਼ਿੰਦਗੀ 'ਚ ਪਹਿਲੀ ਵਾਰ ਮੇਰਾ ਜਮਨਾ ਜਿਹੜਾ ਕਰ ਗਿਆ। ਸੋ ਮੈਂ ਇਹ ਕਹਾਂਗਾ ਇਹਦੇ 'ਚ ਕੋਈ ਪੋਲੀਟਿਕਸ ਨਹੀਂ ਹੈ, ਥੋੜ੍ਹਾ ਜਿਹਾ ਇਹਨਾਂ ਨੂੰ ਮੌਕਾ ਦਿਓ, ਔਰ ਜੇ ਨਾ ਹੋਇਆ ਤਾਂ ਫਿਰ ਆਪਾਂ ਦੂਜੇ ਪਾਸੇ। ਸੋਨੀ ਸਾਹਿਬ, ਤੁਸੀਂ ਹੁਣੇ ਥੋੜ੍ਹੀ ਦੇਰ ਪਹਿਲਾਂ ਹੀ ਕਿਹਾ ਸੀ ਕਿ ਮੈਨੂੰ ਪੋਲੀਟਿਕਸ ਸਮਝ ਨਹੀਂ ਆਉਂਦੀ, ਔਰ ਆਈ ਥਿੰਕ ਤੁਸੀਂ ਕਿਹਾ ਕਿ ਪੋਲੀਟਿਕਸ ਹੋਣੀ ਨਹੀਂ ਚਾਹੀਦੀ, ਤਾਂ ਤੁਹਾਨੂੰ ਕੀ ਲੱਗਦਾ ਕਿ ਵਾਕਈ ਹੁਣ ਵੀ ਕਰਤਾਰਪੁਰ ਪੀਸ ਕੋਰੀਡੋਰ ਪੋਲੀਟਿਕਸ ਦੀ ਭੇਟ ਚੜੇਗਾ, ਔਰ ਫਿਰ ਜਦੋਂ ਜਦ ਹੋਏਗੀ ਸਰਕਾਰ ਨੂੰ ਫਿਰ ਤੋਂ ਕੁੰਭਕਰਨੀ ਨੀਂਦ ਤੋਂ ਉਠਾਉਣਾ ਪਏਗਾ ਕਿ ਨਹੀਂ ਇਹ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਇੱਥੇ ਜਾ ਕੇ ਨਤਮਸਤਕ ਹੋਣ ਦਿਓ, ਸਾਡੇ ਮਨ ਸਾਡਾ ਦਿਲ ਅਰਦਾਸਾਂ ਦੇ ਵਿੱਚ ਅਸੀਂ ਰੋਜ਼ਾਨਾ ਬੇਨਤੀ ਕਰਦੇ ਹਾਂ ਗੁਰੂ ਸਾਹਿਬ ਨੂੰ ਕਿ ਇਹ ਸਾਡੇ ਗੁਰੂ ਧਾਮ ਨੇ ਜੋ ਕਿ ਸਾਡੇ ਤੋਂ ਕਾਫੀ ਲੰਬੇ ਸਮੇਂ ਤੋਂ ਵਿਛੜੇ ਹੋਏ ਨੇ, ਇਹਨਾਂ ਦੇ ਸਾਨੂੰ ਖੁੱਲ੍ਹੇ ਦਰਸ਼ਨ ਦੀਦਾਰ ਕਰਾਓ, ਕੀ ਸਾਨੂੰ ਇਹ ਮੁੜ ਤੋਂ ਕਰਨਾ ਪਏਗਾ? ਸੋਨੀ ਸਾਹਿਬ, ਮੇਰੇ ਖਿਆਲ ਦੇ ਮੁਤਾਬਕ ਸਾਨੂੰ ਇਹ ਨਹੀਂ ਕਰਨ ਦੀ ਜ਼ਰੂਰਤ ਪੈਣੀ ਜੀ, ਇਹ ਖੁੱਲ੍ਹ ਜਾਣਾ ਹੈ, ਇਹ ਰੈਗੂਲਰ ਤੌਰ 'ਤੇ ਹੀ ਖੁੱਲ੍ਹਣਾ। ਥੋੜ੍ਹਾ ਜਿਹਾ ਬਿਮਾਰੀ ਨੂੰ, ਕੋਵਿਡ-19 ਹੈਵੀ ਤਾਂ ਬਿਮਾਰੀ ਤਾਂ ਉੱਦਾਂ ਦੀ ਆ ਨਾ, ਅਸੀਂ ਦੇਖੋ 4 ਮਹੀਨੇ ਹੋ ਗਏ ਮੈਂ ਅੰਦਰ ਬੰਦ ਪਏ ਹਾਂ, ਸਾਰੇ ਹੀ ਆਪਾਂ ਅੰਦਰ ਪਏ ਜੀ, ਔਰ ਇਹ ਵਜ੍ਹਾ ਜਿਸ ਮੌਕੇ ਤੇ ਜਾ ਕੇ ਤੁਸੀਂ ਦੂਜੇ ਨੂੰ ਫੈਲਾਉਣੀ ਤੀ ਨਹੀਂ ਨਾ ਬਿਮਾਰੀ ਜੀ, ਬਿਮਾਰ ਹੋ ਕੇ। ਚਲੋ ਅਸੀਂ ਕਹਿੰਦੇ ਹਾਂ ਕਿ ਠੀਕ ਹੈ ਅਗਰ ਤੁਸੀਂ ਇਸ ਬਿਮਾਰੀ ਦਾ ਵੀ, ਅਗਰ ਅਸੀਂ ਬਿਮਾਰੀ ਨੂੰ ਵੀ ਅੱਗੇ ਰੱਖ ਲਈਏ, ਪਰ ਤੁਹਾਨੂੰ ਨਹੀਂ ਲੱਗਦਾ ਕਿ ਘੱਟੋ ਘੱਟ ਇੱਕ ਰਸਮੀ ਐਲਾਨ ਹੀ ਕਰ ਦੇਣਾ ਚਾਹੀਦਾ ਸੀਗਾ ਸਰਕਾਰ ਦੀ ਤਰਫ? ਯੈਸ, ਉਹ ਹੋਣਾ ਚਾਹੀਦਾ। ਮੈਂ ਤੇ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹ ਰਸਮੀ ਐਲਾਨ ਜਿਹੜਾ ਹੈ ਇਹ ਦੋਵਾਂ ਨੇ ਕੋਆਰਡੀਨੇਟ ਕਰਕੇ ਕਰਨਾ ਸੀ, ਇਹ ਕਿਉਂ ਨਹੀਂ ਹੋਇਆ ਇਸ ਚੀਜ਼ ਦਾ ਮੈਨੂੰ ਨਹੀਂ ਪਤਾ, ਪਰ ਦੋਵਾਂ ਨੇ ਕੋਆਰਡੀਨੇਟ ਕਰਕੇ ਇਸ ਚੀਜ਼ ਨੂੰ ਕਰਨਾ ਸੀ ਕਿ ਇਸ ਤਾਰੀਖ ਨੂੰ ਅਸੀਂ ਮਿਊਚੁਅਲ ਅੰਡਰਸਟੈਂਡਿੰਗ ਇਹ ਖੋਲ ਦਿਆਂਗੇ। ਸੋ ਹੁਣ ਉਹਨਾਂ ਨੇ ਅਗਰ ਖੋਲ ਦਿੱਤਾ ਤੇ ਉਹਨਾਂ ਦਾ ਬੜਾ ਧੰਨਵਾਦ, ਇਹਨਾਂ ਦੀ ਵੀ ਸਰਕਾਰ ਹੁਣ ਨਹੀਂ ਖੋਲੇਗੀ ਤੇ ਆਪਾਂ ਅੱਗੇ ਜਿਹੜੇ ਵੀ ਮੁੱਦੇ ਹੋਏ ਨਾ, ਜਦ ਵੀ ਇਹ ਚੀਜ਼ਾਂ ਦੇ ਮੁੱਦੇ ਉੱਠੇ, ਮੈਂ ਤੇ ਸਾਡੇ ਸਿੱਖਸ ਆਫ ਅਮਰੀਕਾ ਦੇ ਚੇਅਰਮੈਨ ਜਸਦੀਪ ਸਿੰਘ ਤੇ ਅਡੱਪਾ ਪ੍ਰਸਾਦ ਅਸੀਂ ਪ੍ਰਾਈਮ ਮਿਨਿਸਟਰ ਦੇ ਘਰ ਜਾ ਕੇ ਬੈਠੇ, ਹਰ ਇੱਕ ਮੈਮੋਰੈਂਡਮ, ਹਰ ਇੱਕ ਪਰਸਨਲੀ ਅਸੀਂ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਜਗਾਇਆ ਵੀ ਇਹ ਚੀਜ਼ ਕਰਦੀ ਹੈ, ਇਹ ਚੀਜ਼ ਕਰਦੀ ਹੈ। ਪਰ ਮੈਨੂੰ ਸਮਝ, ਦੇਖੋ ਸੋਨੀ ਸਾਹਿਬ, ਤੁਹਾਡੀ ਗੱਲ ਤੋਂ ਇੱਕ ਸਵਾਲ ਪੁੱਛ ਲੈਣਾ, ਤੁਸੀਂ ਕਹਿੰਦੇ ਉਹਨਾਂ ਨੂੰ ਜਗਾਇਆ, ਕਿ ਕਿਉਂ ਜਗਾਉਣਾ ਪੈਂਦਾ ਹੈ? ਕਿਉਂ ਸਾਨੂੰ ਸਾਡੀ ਆਪ ਦੀ ਗੱਲ ਦੱਸਣੀ ਪੈਂਦੀ ਹੈ? ਕਿਉਂ ਉਹਨਾਂ ਨੂੰ ਨਹੀਂ ਸਮਝ ਆਉਂਦਾ ਕਿ ਇਹਦੇ 'ਚ ਸਾਡੀ ਆਸਥਾ ਜੁੜੀ ਹੋਈ ਹੈ? ਕਿਉਂ ਨਹੀਂ ਅੱਜ ਤੱਕ ਕੋਈ ਹੋਰ ਗੁਰੂ ਧਾਮ ਜਾਂ ਫਿਰ ਮੰਦਰਾਂ ਦੀ ਅਗਰ ਅਸੀਂ ਗੱਲ ਕਰ ਲਈਏ ਭਾਰਤ ਦੇ ਵਿੱਚ, ਉਹਨਾਂ ਦੇ ਉੱਤੇ ਅਸੀਂ ਕਦੇ ਨਹੀਂ ਸੁਣਿਆ ਕਿ ਬੰਦ ਹੋਏ ਹੋਣ ਜਾਂ ਫਿਰ ਅਯੋਧਿਆ ਵੀ ਹੁਣ ਜਿਹੜਾ ਹੈਗਾ ਬਕਾਇਦਾ ਸਰਕਾਰ ਦੇ, ਜਦ BJP ਦੀ ਸਰਕਾਰ ਬਣੀ ਹੈ, ਫੈਸਲਾ ਜਿਹੜਾ ਰਾਮ ਮੰਦਿਰ ਦਾ ਉਹਨਾਂ ਦੇ ਹੱਕ ਦੇ ਵਿੱਚ ਆਇਆ। ਸੋ ਕਿਉਂ ਉਹਨਾਂ ਨੂੰ ਜਗਾਉਣਾ ਪੈਂਦਾ? ਕਿਉਂ ਉਹਨਾਂ ਨੂੰ ਆਪ ਨਹੀਂ ਪਤਾ ਕਿ ਇਹ ਉਹ ਘੱਟ ਗਿਣਤੀ ਹੈ ਜੋ ਕਿ ਭਾਰਤ ਦੇ ਵਿੱਚ ਲੰਬੇ ਸਮੇਂ ਤੋਂ ਭਾਰਤ ਦੀ ਆਜ਼ਾਦੀ ਦੇ ਲਈ ਜੰਗਾਂ ਲੜਦੀ ਆਈ ਹੈ? ਜੇ ਅੱਜ ਭਾਰਤ ਆਜ਼ਾਦ ਹੈ ਤਾਂ ਇਹ ਉਹ ਕੌਮ ਹੈ ਜਿਹਦੇ ਸਦਕਾ ਅੱਜ ਅਸੀਂ ਹਿੰਦੁਸਤਾਨ ਦੇ ਵਿੱਚ ਆਪਣੀ ਸਰਕਾਰ ਬਣਾ ਕੇ ਬੈਠੇ ਹਾਂ। ਇਹ ਤਮਾਮ ਸਵਾਲ ਬਣਦੇ ਨੇ, ਇਹ ਤਮਾਮ ਸਵਾਲ ਜਿਹੜੇ ਨੇ ਮੈਨੂੰ ਲੱਗਦਾ ਕਿ ਅੱਜ ਹਰ ਕੋਈ ਪੁੱਛਣਾ ਚਾਹੁੰਦਾ ਹੋਏਗਾ। ਸੋਨੀ ਸਾਹਿਬ, ਢੀਂਡਸਾ ਸਾਹਿਬ ਨੂੰ ਵੀ ਮੈਂ ਇਸ ਮੁਤਲਕ ਜਿਹੜਾ ਹੈਗਾ ਅੱਗੇ ਜ਼ਰੂਰ ਪੁੱਛਾਂਗਾ ਕਿ ਯੂਨਾਈਟਿਡ ਸਿੱਖ ਮਿਸ਼ਨ ਇਨ ਫਿਊਚਰ ਕੀ ਸੋਚ ਰਹੀ ਹੈ ਕਿ ਜੇਕਰ ਅਗਰ ਇਹ ਫੈਸਲੇ ਜਲਦ ਨਹੀਂ ਲਿੱਤੇ ਜਾਂਦੇ। ਕਾਲਰਸ ਤਮਾਮ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ, ਮੈਂ ਕਾਲਰਸ ਨੂੰ ਵੀ ਕਹਾਂਗਾ ਕਿ ਤੁਸੀਂ ਵੀ ਆਪਣੇ ਕਾਲ ਕਰਕੇ ਆਪਣੇ ਰਿਕੁਐਸਟ ਔਰ ਜਾਂ ਫਿਰ ਆਪਣੇ ਜਿਹੜੀ ਕਮੈਂਟਸ ਆ ਵਿਚਾਰ ਸਾਡੇ ਨਾਲ ਰੱਖ ਸਕਦੇ ਹੋ। ਫਿਲਹਾਲ ਮੈਂ ਇੱਕ ਬ੍ਰੇਕ ਲਈ ਇੱਥੇ ਰੁਕ ਰਿਹਾ, ਜਦ ਬ੍ਰੇਕ ਤੋਂ ਬਾਅਦ ਵਾਪਸ ਆਵਾਂਗਾ, ਮੁੱਦਾ ਇਸੇ ਤਰੀਕੇ ਨਾਲ ਜਾਰੀ ਰਹਿੰਦਾ। ਬ੍ਰੇਕ ਤੋਂ ਬਾਅਦ ਸਵਾਗਤ ਹੈ। ਲਗਾਤਾਰ ਗੱਲ ਹੋ ਰਹੀ ਹੈ ਕਰਤਾਰਪੁਰ ਕੋਰੀਡੋਰ ਨੂੰ ਲੈ ਕੇ, ਔਰ ਕਦ ਫੈਸਲਾ ਲਿੱਤਾ ਇਨ ਫਿਊਚਰ ਆਪਾਂ ਵੇਖਾਂਗੇ ਕਿ ਭਾਰਤ ਸਰਕਾਰ ਵੱਲੋਂ ਵੀ ਫੈਸਲਾ ਲਿੱਤਾ ਜਾਵੇਗਾ ਅਬਾਊਟ
ਕਰਤਾਰਪੁਰ ਕੋਰੀਡੋਰ। ਸਿੱਧਾ ਲਾ ਕੇ ਚੱਲਦੇ ਹਾਂ ਸਾਡੇ ਪੈਨਲਿਸਟ ਦੇ ਕੋਲ, ਰਸ਼ਪਾਲ ਸਿੰਘ ਢੀਂਡਸਾ, ਕਵਲਜੀਤ ਸਿੰਘ ਸੋਨੀ ਸਾਡੇ ਨਾਲ ਮੌਜੂਦ ਨੇ। ਰਸ਼ਪਾਲ ਜੀ, ਤੁਹਾਨੂੰ ਕਿਉਂ ਲੱਗਦਾ, ਜਿਵੇਂ ਸੋਨੀ ਸਾਹਿਬ ਨੇ ਹੁਣੇ ਬ੍ਰੇਕ ਤੋਂ ਜਾਣ ਤੋਂ ਪਹਿਲਾਂ ਕਿਹਾ ਕਿ ਸਾਨੂੰ ਮੈਮੋਰੈਂਡਮ ਅਸੀਂ ਦੇ ਕੇ ਆਉਂਦੇ ਹਾਂ, ਸਾਨੂੰ ਸਰਕਾਰ ਨੂੰ ਜਗਾਉਣਾ ਪੈਂਦਾ ਹੈ ਜਾਂ ਫਿਰ ਸਰਕਾਰ ਨੂੰ ਦੱਸਣਾ ਪੈਂਦਾ। ਇੱਕ ਹੁੰਦੀ ਹੈ ਕਿ ਠੀਕ ਹੈ ਅਸੀਂ ਕੋਈ ਕੰਮ ਉਲੀਕ ਰਹੇ ਹਾਂ ਤਾਂ ਸਾਨੂੰ ਦੱਸਣਾ ਪੈਂਦਾ, ਇੱਕ ਹੁੰਦਾ ਜਗਾਉਣਾ ਪੈਂਦਾ ਕਿ ਉੱਠੋ ਇਹ ਗੱਲ ਇਹ ਮੰਗ ਹੈਗੀ ਹੈ ਸਾਡੀ। ਢੀਂਡਸਾ ਸਾਹਿਬ, ਦੇਖੋ ਜੀ, ਤੁਸੀਂ ਦਰੁਸਤ ਕਹਿ ਰਹੇ ਹਾਂ, ਪਰ ਪ੍ਰੋਬਲਮ ਇਹ ਹੁੰਦੀ ਆ ਵੀ ਜਿੰਨਾ ਚਿਰ ਕੋਈ ਚੀਜ਼ ਦਾ ਮੀਲ ਪੱਥਰ ਗੱਡਿਆ ਨਾ ਜਾਵੇ ਉਨਾ ਚਿਰ ਹੀ ਕਦਮਾਂ ਲਾਈਆਂ ਜਾਂਦੀਆਂ। ਜਦੋਂ ਕਰਤਾਰਪੁਰ ਪੀਸ ਕੋਰੀਡੋਰ ਖੁੱਲ ਗਿਆ, ਇੱਕ ਟ੍ਰੀਟੀ ਹੋ ਗਈ ਆ ਜੀ, ਕਿਸੇ ਵੀ ਮੇਰਾ ਖਿਆਲ ਇਕੱਲੇ ਦੇਸ਼ ਨੂੰ ਇਹ ਅਨਾਊਂਸ ਕਰ ਦੇਣਾ ਵੀ ਅਸੀਂ ਖੋ ਰਹੇ ਹਾਂ, ਤੁਸੀਂ ਖੋ ਲਓ, ਇਹ ਕੋਈ ਚੰਗੀ ਗੱਲ ਨਹੀਂ। ਦੋਨਾਂ ਦੀ ਡਿਪਲੋਮੇਸੀ ਆਪਸ ਵਿੱਚ ਗੱਲ ਕਰਕੇ ਕੋਈ ਟ੍ਰੀ ਅਨਾਊਂਸ ਕਰਦੇ ਵੀ ਇਸ ਦਿਨ ਤੋਂ ਇਹ ਕੋਰੀਡੋਰ ਖੁੱਲ ਰਿਹਾ ਜੀ। ਜਦੋਂ ਆਪਾਂ ਇੱਕ ਪਾਸੇ ਕਹਾਂਗੇ ਵੀ ਅਸੀਂ ਖੋਲ ਰਹੇ ਹਾਂ ਬਿਨਾਂ ਕਿਸੇ ਦੂਸਰੀ ਧਿਰ ਨੂੰ ਦੱਸੇ ਤੋਂ, ਜਾਂ ਦੱਸਿਆ ਨਹੀਂ ਗਿਆ ਤੇ ਜਾਂ ਖੋਲਿਆ ਨਹੀਂ ਗਿਆ ਜੀ, ਜਾਂ ਹੋ ਵੀ ਸਕਦਾ ਕਿ ਦੱਸਿਆ ਗਿਆ ਹੋਵੇ। ਜੇ ਦੱਸਿਆ ਗਿਆ ਹੋਵੇ ਤਾਂ ਫਿਰ ਇਹਨਾਂ ਨੂੰ ਇਹ ਮੇਰਾ ਖਿਆਲ ਵੀ ਇੱਕ ਦੋ ਤਿੰਨ ਗੱਲਾਂ ਹੋ ਸਕਦੀਆਂ ਨਾ, ਜਾਂ ਤੇ ਦੱਸਿਆ ਗਿਆ ਹੋਵੇ ਜਾਂ ਫਿਰ ਦੱਸਿਆ ਨਹੀਂ ਗਿਆ ਹੋਵੇ ਜਾਂ ਫਿਰ ਗੱਲ ਕਰਨੀ ਚਾਹੀਦੀ ਸੀਗੀ। ਸੋ ਕੁਝ ਵੀ ਹੋ ਸਕਦਾ, ਆਪਾਂ ਉਹਨਾਂ ਤਿੰਨਾਂ ਦੇ ਪੱਖਾਂ ਨੂੰ ਸਮਝਣਾ ਸਾਨੂੰ ਜ਼ਰੂਰੀ ਹੈਗਾ। ਦੇਖੋ, ਕੋਈ ਵੀ ਗੱਲ ਜਿਹੜੀ ਇੰਟਰਨੈਸ਼ਨਲ ਸੰਧੀ ਆ ਉਹ ਦੂਸਰੇ ਘਰ ਨੂੰ ਪੁਸ਼ਕੀ ਕੀਤੀ ਜਾਂਦੀ ਆ ਜੀ, ਦੋਨੇ ਉਹਨੀ ਤਾਂ ਖੋਲਣਾ ਨੀਗਾ, ਕਿਉਂ ਉਹਨਾਂ ਦੇ ਤਾਂ ਦੇਸ਼ ਦੇ ਵਿੱਚ ਆ ਜੀ, ਗੇਟ ਤਾਂ ਅਸੀਂ ਆਪਣੇ ਪਾਸਿਓਂ ਖੋਲਣਾ ਹਿੰਦੁਸਤਾਨ ਨੇ, ਰਾਈਟ। ਹਿੰਦੁਸਤਾਨ ਦਾ ਫਰਜ਼ ਬਣਦਾ ਸੀ ਪਾਕਿਸਤਾਨ ਨੂੰ ਭਾਈ ਵੀ ਜੇ ਹੁਣ ਆਪਣੇ ਜਿਹੜੇ ਹਾਲਾਤ ਕੋਵਿਡ-19 ਦੇ ਥੋੜੇ ਸਲਾਹ ਹੋ ਗਏ ਆ, ਆਪਾਂ ਇਹ ਰਸਤੇ ਨੂੰ ਦੁਬਾਰਾ ਚਾਲੂ ਕਰ ਦਈਏ, ਬਿਲਕੁਲ, ਕਿਉਂਕਿ ਨਾ ਤੇ ਇਹ ਸਾਨੂੰ ਡਿਬੇਟ ਕਰਨੀ ਪੈਂਦੀ ਨਾ ਇਹ ਜਿਹੜੀਆਂ ਗੱਲ ਅੱਜ ਅਸੀਂ ਸਾਡਾ ਭਾਈਚਾਰਾ ਕਰ ਰਿਹਾ ਵੀ ਹਿੰਦੁਸਤਾਨ ਸੁੱਤਾ ਜਾਂ ਪਾਕਿਸਤਾਨ ਸੁੱਤਾ ਆ, ਇੱਥੇ ਤੱਕ ਨੌਬਤ ਨਾ ਆਉਂਦੀ, ਕਿਉਂਕਿ ਡਿਪਲੋਮੇਸੀ ਦੇ ਕੰਮ ਡਿਪਲੋਮੇਸੀ ਨੇ ਕਰਨੇ ਆ, ਇਹਨੂੰ ਬੰਦ ਹੋਣਾ ਨਾਮੁਮਕਿਨ ਆ। 3 ਬਿਗਾ ਕੋਰੀਡੋਰ ਜਿਹੜਾ ਬੰਗਲਾਦੇਸ਼ ਨਾਲ ਚੱਲਦਾ ਅਜੇ ਤੱਕ ਨਹੀਂ ਬੰਦ ਹੋਇਆ ਜੀ। ਸਾਂਝਾ ਪੀਰ ਦੀ ਜਗ੍ਹਾ ਜਿਹੜੀ ਪਾਕਿਸਤਾਨ ਦੇ ਵਿੱਚ ਆ, ਬਾਰਡਰ ਦੇ ਬਿਲਕੁਲ ਉੱਪਰ ਅੱਧੀ ਜਗ੍ਹਾ ਪਾਕਿਸਤਾਨ ਚ, ਅੱਧੀ ਹਿੰਦੁਸਤਾਨ ਦੇ ਪੱਟੀ ਵਾਲੇ ਪਾਸੇ ਆ, ਅਜੇ ਤੱਕ ਨਹੀਂ ਬੰਦ ਹੋਈ। ਜਿਹੜੇ ਕੰਮ ਗਵਰਨਮੈਂਟ ਚਾਲੂ ਕਰਦੇ ਇਹਨੂੰ ਬੰਦ ਹੋਣਾ ਇਹ ਏਡੀ ਕੋਈ ਸੌਖੀ ਗੱਲ ਨਹੀਂ, ਖਾਸ ਕਰਕੇ ਸਿੱਖਾਂ ਨੂੰ ਇਸ ਵੇਲੇ ਜਿਹੜਾ ਹਿੰਦੁਸਤਾਨ ਸਥਿਤੀ ਦੇ ਵਿੱਚ ਆ, ਸਿੱਖਾਂ ਨੂੰ ਕਦੀ ਨਿਰਾਸ਼ ਨਹੀਂ ਕਰੇਗਾ, ਸਿੱਖਾਂ ਤੋਂ ਬਗੈਰ ਹੁਣ ਗਤੀ ਨਹੀਂ ਜੀ। ਜੀ ਜੀ, ਸਿੱਖਾਂ ਤੋਂ ਬਗੈਰ ਗਤੀ ਨਹੀਂ ਕਿ ਪਾਕਿਸਤਾਨ ਦਾ ਵੀਰ ਆਪਣਾ, ਮੈਨੂੰ ਖਤਰਾ ਚੀਨ ਤੋਂ। ਸੋਨੀ ਸਾਹਿਬ, ਇਸ ਵਕਤ ਜਿਹੜੀ ਹਾਲਾਤ ਬਣੇ ਹੋਏ ਆ ਇੰਡੀਆ ਦੇ ਵਿੱਚ ਜੀ, ਬਾਕੀ ਇਹ ਗੱਲ ਠੀਕ ਹੈ ਕਿ ਸਾਨੂੰ ਚੀਨ ਤੋਂ ਬਹੁਤ ਜ਼ਿਆਦਾ ਖਤਰਾ ਜੀ, ਪਰ ਖਤਰਾ ਇਹ ਸਾਡੇ ਇਕੱਲੇ ਨੂੰ ਹੀ ਨਹੀਂ ਜੀ, ਇਸ ਵਕਤ ਸਾਰੀ ਦੁਨੀਆ ਚੀਨ ਦੇ ਅਗੇਂਸਟ ਹੈ, ਅਮਰੀਕਾ ਚੀਨ ਦੇ ਅਗੇਂਸਟ ਹੈ, ਫਰਾਂਸ ਅਗੇਂਸਟ ਹੈ, ਔਰ ਇਸ ਵਕਤ ਉਸਦਾ ਇਹ ਛੇੜਛਾੜ ਕਰਨੀ ਬਾਰਡਰ ਦੇ ਨਾਲ ਉਹਦੀ ਸਟੂਪਿਡਿਟੀ ਹੈ ਜੀ, ਉਹਦੀ ਸਟੂਪਿਡਿਟੀ ਹੈ। ਜਿਹੜੇ ਕਿ ਸਾਰੇ ਦੁਨੀਆ ਇੱਕ ਪਾਸੇ ਇਕੱਠੀ ਹੋਈ ਹੈ, ਸਾਨੂੰ ਪਾਕਿਸਤਾਨ ਤੋਂ ਤੇ 1-2 ਬੰਦੇ ਭੇਜਦੇ ਆ ਮਾਰੇ ਜਾਂਦੇ ਆ, 2 ਬੰਦੇ ਇਧਰੋਂ ਜਾਂਦੇ ਮਾਰੇ, ਇਹ ਤਾਂ ਕੁਛ ਵੀ ਨਹੀਂ ਜੀ, ਉਹ ਤਾਂ ਕੁਛ ਵੀ ਨਜ਼ਰ ਨਹੀਂ ਆਉਂਦਾ, ਖਤਰਾ ਜਿਹੜਾ ਚੀਨ ਤੋਂ ਇਹ ਬਹੁਤ ਵੱਡਾ ਨਜ਼ਰ ਆ ਰਿਹਾ, ਔਰ ਹੋਪਫੁਲੀ ਇਸ ਚੀਜ਼ ਨੂੰ, ਇਹ ਜਿਹੜਾ ਕੋਵਿਡ-19 ਹੈ ਇਹ ਵੀ ਤੇ ਚਾਈਨੀਜ਼ ਵਾਇਰਸ ਹੈ ਨਾ ਜੀ, ਇਸ ਵਕਤ ਸਾਰੀ ਦੁਨੀਆ ਚੀਨ ਦੇ ਅਗੇਂਸਟ ਵਿੱਚ ਹੈ, ਔਰ ਉਹਨਾਂ ਨੂੰ ਇਹ ਕੀ ਉਹਨਾਂ ਦੇ ਦਿਮਾਗ ਵਿੱਚ ਆਇਆ ਕਿ ਆ ਕੇ ਅੰਦਰ ਵਾੜਾ ਹੈ, ਔਰ 20 ਬੰਦੇ ਸਾਡੇ ਸ਼ਹੀਦ ਹੋ ਗਏ ਜੀ, ਔਰ ਸਾਡੇ ਜਵਾਨ ਸਿੱਖ ਜ਼ਿਆਦਾ ਉਹਦੇ ਵੀ ਸਨ ਜੀ ਜੀ ਜੀ, ਇਹ ਗੱਲ ਤੇ ਕਮਾਲ ਦਾ ਮੁੰਡਾ, ਕਮਾਲ ਦਾ ਸਾਡਾ, ਕਮਾਲ ਤਾਂ ਮੁੰਡਾ ਸਾਡਾ ਗੁਰਤੇਜ ਸਿੰਘ ਕਰਾਇਆ, ਕੱਲਾ ਲਿਆ ਖਿੱਚ ਕੇ ਉੱਥੋਂ ਦੀ ਕਾਬੂ ਕਰ ਲਿਆ, ਮਿਹਰਬਾਨੀ ਮਿਹਰਬਾਨੀ। ਪਰ ਮਾਰਸ਼ਲ ਕੌਮ ਨੂੰ ਜਿਹੜੇ ਬਣਦੇ ਉਸ ਦੇਸ਼ ਦੇ ਵਿੱਚ ਰਹਿੰਦੇ ਹੋਏ ਹੱਕ ਨੇ, ਉਹ ਵੀ ਮਿਲਣੇ ਚਾਹੀਦੇ ਨੇ। ਰਸ਼ਪਾਲ ਸਿੰਘ ਢੀਂਡਸਾ ਦੀ ਜਾਂਦੇ ਜਾਂਦੇ ਤੁਹਾਡੇ ਕਲੋਜ਼ਿੰਗ ਕਮੈਂਟਸ। ਬੇਨਤੀ ਹੈ ਜੀ ਵੀ ਹੱਕ ਜਿਹੜੇ ਆ ਜੇ ਗਵਰਨਮੈਂਟਾਂ ਨਹੀਂ ਦਿੰਦੀਆਂ ਤੇ ਸਾਡੇ ਪੰਜਾਬ ਦੇ ਜਿਹੜਾ ਵਾਸੀ ਆ, ਮੈਂ ਇਹਦੇ ਵਿੱਚ ਇਕੱਲੇ ਸਿੱਖਾਂ ਨੂੰ ਨਹੀਂ ਕਹਿ ਰਿਹਾ, ਪੰਜਾਬ ਦਾ ਹਿੰਦੂ ਵੀ ਓਨਾ ਹੀ ਸ਼ਿਕਾਰ ਆ ਜਿੰਨੇ ਸਿੱਖ ਆ, ਕਿਉਂਕਿ ਜੇ ਇੰਡਸਟਰੀ ਨਹੀਂ, ਜੇ ਐਜੂਕੇਸ਼ਨ ਨਹੀਂ, ਇਹ ਇਕੱਲੀ ਸਿੱਖਾਂ ਲਈ ਥੋੜ੍ਹਾ ਖਤਮ ਹੋਈ ਆ ਜੀ, ਬੱਚੇ ਤਾਂ ਉਹਨਾਂ ਦੇ ਵੀ ਅਨਐਜੂਕੇਟਡ ਰਹਿੰਦੇ ਹੀ ਆ ਨਾ ਜੀ, ਪਰ ਮਜਬੂਰੀ ਇਹ ਆ ਵੀ ਜਦੋਂ ਇਸ ਗੱਲ ਦੀ ਡਿਮਾਂਡ ਆਉਂਦੀ ਆ ਉਦੋਂ ਸਾਡਾ ਵੀਰ ਜਿਹੜਾ ਹਿੰਦੂ ਉਹ ਚੁੱਪ ਕਰ ਜਾਂਦਾ, ਉਹ ਆਪਣਾ ਹੱਕ ਮੰਗਣ ਲਈ ਮੋਢੇ ਨਾਲ ਮੋਢਾ ਨਹੀਂ ਜੋੜਦਾ ਵੀ ਅਸੀਂ ਪੰਜਾਬੀ ਹਾਂ, ਸਾਡਾ ਹੱਕ ਜਿਹੜਾ ਸਾਨੂੰ ਦਿੱਤਾ ਜਾਵੇ, ਹਾਂ ਵੋਟਾਂ ਕਿਸੇ ਪਾਸੇ ਪਾਓ, ਸਾਨੂੰ ਉਹਦੀ ਕੋਈ ਇਤਰਾਜ਼ ਹੀ ਨਹੀਂ ਹੋਣੀ ਚਾਹੀਦੀ, ਪਰ ਆਪਣੇ ਹੱਕ ਲਈ ਲੜਨਾ ਮਰਨਾ ਤਾਂ ਸਾਡਾ ਕੰਮ ਹੈ ਨਾ ਜੀ, ਜੇ ਅਸੀਂ ਉਹਦੇ ਵਿੱਚੋਂ ਵੀ ਭੱਜ ਲਾਂਗੇ, ਨਹੀਂ ਜੀ
ਇਹ ਸਾਨੂੰ ਮਤਲਬ ਗਵਰਨਮੈਂਟ ਤੰਗ ਕਰੂਗੀ ਜਾਂ ਸਾਡਾ ਧਰਮ ਨਹੀਂ ਹੈਗਾ, ਫਿਰ ਅਸੀਂ ਆਪਣੀ ਉਸ ਸਰਜ਼ਮੀਨ ਨਾਲ ਜਿੱਥੋਂ ਅਸੀਂ ਆਪਣਾ ਟੱਬਰ ਪਾੜ ਰਹੇ ਹਾਂ ਉਹਨਾਂ ਗਦਾਰੀ ਕਰ ਰਹੇ ਹਾਂ ਜੀ। ਮਿਹਰਬਾਨੀ ਤੁਹਾਡੀ ਰਸ਼ਪਾਲ ਸਿੰਘ ਢੀਂਡਸਾ ਜੀ, ਮਿਹਰਬਾਨੀ ਤੁਹਾਡੀ ਕਵਲਜੀਤ ਸਿੰਘ ਸੋਨੀ ਜੀ। ਮੈਂ ਉੱਥੇ ਹੀ ਆਪਣੇ ਦਰਸ਼ਕਾਂ ਤੋਂ ਵੀ ਕਾਲਰਸ ਤੋਂ ਵੀ ਮਾਫੀ ਚਾਹਾਂਗਾ ਜਿਨ੍ਹਾਂ ਦੀ ਮੈਂ ਕਾਲਸ ਨਹੀਂ ਚੱਕ ਸਕਿਆ, ਪਰ ਤੁਸੀਂ ਮੈਨੂੰ ਈਮੇਲ ਰਾਹੀਂ ਆਪਣੇ ਸੰਦੇਸ਼ ਭੇਜ ਸਕਦੇ ਹੋ। ਮੇਰੀ ਈਮੇਲ ਆਈਡੀ ਹੈਗੀ ਹੈ ਜੀ harkirat@jasbroadcasting.com, info@jasbroadcasting.com। ਤੁਹਾਡੇ ਸੁਨੇਹਾਂ ਦਾ ਮੈਨੂੰ ਉਡੀਕ ਰਹੇਗੀ ਔਰ ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਭੇਜੇ ਹੋਏ ਸੁਨੇਹੇ ਜਿਹੜੇ ਨੇ ਉਹਨਾਂ ਨੂੰ ਅਸੀਂ ਰਿਪਲਾਈ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਮੰਚ ਦੇ ਉੱਤੇ ਉਹ ਮੁੱਦੇ ਲਿਆਉਂਦੇ ਰਹੀਏ ਜੋ ਕਿ ਸਾਡੇ ਲਈ ਜਾਣਨਾ ਔਰ ਉਸ ਮੁੱਦੇ ਦੇ ਉੱਤੇ ਵਿਚਾਰ ਰੱਖਣੇ ਔਰ ਉਸ ਮੁੱਦੇ ਨੂੰ ਅੱਗੇ ਲਿਜਾ ਕੇ ਉਹਦਾ ਰੋਡ ਮੈਪ ਬਣਾਉਣਾ, ਉਹਦਾ ਬਲੂ ਪ੍ਰਿੰਟ ਤਿਆਰ ਕਰਨਾ ਜ਼ਿੰਮੇਵਾਰੀ ਹੈ, ਕਿਉਂਕਿ ਇਹੀ ਤਾਂ ਹੁੰਦਾ ਹੈ ਅੱਜ ਦਾ ਮੁੱਦਾ। ਧੰਨਵਾਦ, ਸਤਿ ਸ਼੍ਰੀ ਅਕਾਲ।